हेलो दोस्तों, स्वागत है तुहाडा साडे चैनल दे उपर। असी इस चैनल दे उपर पीएस टेट अते सी टेट की तैयारी कर रहे हैं, ते इस दे नाल चाइल्ड डेवलपमेंट एंड पैडागोजी दे लिए अगर तुसी तैयारी कर रहे हो पेपर 1 या पेपर 2 दोनों दे विचों किसी एक दी या फिर दोनों दी तैयारी कर रहे हो, इस दे लिए असी 8th लेक्चर लेके हाजिर हुए हैं। इस तो पहला असी 7 लेक्चर ऑलरेडी डिस्कस कर चुके हैं। अज दा जिहड़ा टॉपिक है अपना है कोलबर्ग मोरल डेवलपमेंट। हाँ जी, कोलबर्ग ने एक थ्योरी दी है मोरल डेवलपमेंट दे उपर, नैतिकता के विकास के उपर एक थ्योरी दी है, उसनों आप डिटेल देखने वाले हैं। कोलबर्ग का नैतिक विकास पढ़ांगे। ये जरा मटीरियल तुहानू इंग्लिश ते पंजाबी दे विच मिल रहा, बहुत वधिया तरीके दे नाल एक्सप्लेन करने की कोशिश करांगे। वीडियो नू एंड तक जरूर देखियो, क्योंकि कोलबर्ग के उपर हमेशा ही किसी भी पेपर के लगा लो, चाहे सी टेट है पीएस टेट है, तो उसके विच घट्टो घट एक एमसीक्यू हमेशा ही पूछा जाता है। उसके अकॉर्डिंग तुसीं इह थ्योरी दे विचों देख सकते हो, क्योंकि क्वेश्चन पूछे जाते हैं। लो जी, स्टार्ट करिए। सब तो पहला कोलबर्ग की गल करते हैं। कोलबर्ग ने मॉरल डिवेलपमेंट की गल की है, जिहड़ी कि नैतिकता के विकास की गल की है। सब तो पहला आपां नूं पता होना चाहिए मॉरलिटी का मतलब की है, नैतिकता का मतलब की है। देखो, हरेक की अपनी अपनी जिंदगी होंगी है, तो वो बहुत सारे वो अपने की होंगे ने, कुछ एथिक्स होंगे ने, जां फिर वो रूल्स होंगे ने, या फिर कह सकती अपने नियमों के अकॉर्डिंग चलता है, तो अपने कुछ होंगे ने भी डिसिप्लेन होंगे ने भी मैं इस तरह करना ये नहीं करना सही या गलत, उसके बारे उन्होंने पूरा पता होता। कोलबर्ग ने ये गल की कही है मॉरल की ने, जो प्रिंसीपल ने सही गलत दे की है कुछ सिद्धांत रेंदे ने, सही गलत का जी पहचान कराते हैं अपन, जो भी अंतर पता लग जाता सही गलत दे अंतर है की है, अंतर की है सही गलत दे विच। आपां जे कोई काम करना है, कोई भी काम करना, मान लो तो काम पहला सोचांगे आपां भी यह काम सही है या नहीं। मान लो मैं तुहानूं पढ़ा रहा अज, तां मैं तुहानूं टीच कर रहा, तो मैं सोचूंगा यह काम मेरे लिए सही है या गलत है। फिर मैं कहूँगा नहीं यार, टीच करना वधिया गल आ, किसी स्टूडेंट की मदद हो रही है, हैल्प हो रही है, इस करके तो मेरा टीचर का काम की है, मैं टीच कर रहा, की हो रहा गुड काम आ, की आ गुड काम आ मेरा, वधिया काम आ कि मैं किसी नूं गाइड तो कर रहा एटलीस्ट, तो यह की है मेरे लिए गुड काम आ, टीचर वधिया काम करता। इसे विच आपां नूं मॉरल एथिक्स जो भी रहिंदे ने उहदे बारे पता लग जाता। हुण इत्थे की है नैतिकता दा मतलब की है कि आपां पहचान कर सकीए सही ते गलत दे विच, जां फिर इह कह लो कि उहदे विच आपां नूं अंतर पता लग जाए। कोलबर्ग की कह रहे हैं कि बच्चे जदों उहनां दा विकास हुंदा तां उहनां विच मॉरल डिवेलपमेंट देखण नूं मिलदी है, नैतिक विकास देखण नूं मिलदा है, ते बच्चे की है समय समय सिर जिहड़ा कि सही गलत दे विच पहचान करन लग जांदे ने, उहनां नूं पता लग जांदा इह साडे लई चंगा काम है जां माड़ा काम है जां बुरा काम है, तां उह की है गुड बिहेवियर एंड बैड बिहेवियर दे बारे थोड़ा बहुत उहनूं नॉलेज आ जांदी है। उही सारी इहदे विच गल कही गई है, सारी ही थ्योरी इस ते निर्भर आ। अगर तुहानूं इह नैतिक विकास दे उपर थोड़ा बहुत पता लग गया ना, तो मैनूं नहीं लगदा तुहाडी इह थ्योरी किते स्किप हो जाएगी। अगर क्वेश्चन आया तां बस थोड़ा समझदे जायो, की समझना थोड़ी थोड़ी गल्लां समझो, बहुता नहीं आपां डिटेल दे विच तां करांगे, पर थोड़े आ जिहड़े मेन मेन कॉन्सैप्ट ने अगर तुसीं अपने दिमाग दे उपर जोर पा के समझोगे तां तुहाडे बहुत ही आसान तरीके दे नाल इह कंप्लीट हो जाणी, याद हो जाणी। फिर तो गल कर रहा मोरलिटी का मतलब की है कि बच्चा सही गलत दे बारे पहचान कर सके, अंतर पता लग जांदा उहनां नूं वी साडे लई चंगा काम आ जां माड़ा काम आ, बस इन्ना कु समझो। उस तो बाद है, उस तो बाद गल की उन्होंने मॉरल मॉरल रीजनिंग की। हाँ जी, रीजनिंग का वो नहीं है तुम मैथ कंपैरिजन ना करो, मैथमैटिक्स के नाल कंपैरिजन ना करो, जिहड़ा कि अक्सर कॉम्पिटेटिव एग्जाम के उच्चा नहीं, ये रीजनिंग है मॉरल नैतिक तर्क के बारे सोच लग जाते हैं बच्चे किवें आ कि साडा काम अगर ये काम करना सी साडे लई सही रहेगा ज गलत रहेगा, ये नैतिक है। हुण इहदे विच गल करदे आ मॉरल रीजनिंग की है, एक प्रोसैस है, मतलब कि प्रक्रिया है, इहदे विच प्रोसैस की गल की ने, क्रिया है जिथे कि किसी बच्चे दे स्टूडेंट दे एक्ट जो काम रहिंदे ने आइडिया इंटेंशनस जिहड़ियां ने उहनां नूं पहचान सके ये सही है जे गलत आ, उसके बारे आपां नूं किस तों पता लगदा मोरल रीजनिंग दे उपर। मोरल रीजनिंग दा जिहड़ा कॉन्सैप्ट आ उह अपने एक्ट दे नाल आइडिया दे नाल ते इंटेंशन दे नाल, इहदे विच वी इक कोई निर्धारित काम करदा है, जिवें कोई काम करदा है, विचार है, इरादा है, उहदा सही है जे गलत आ उसके बारे पहचान करो। इस नूं ही नैतिक तर्क वह प्रक्रिया है जिस दे द्वारा आपां नैतिक फैसले लै सकते हैं, की है मॉरल रीजनिंग इज ए प्रोसैस, हाँ जी, जिस दे द्वारा आपां वी टेक द मॉरल डिसीजन, हाँ जी, जिस दे द्वारा आपां डिसीजन लै सकीए। मान लो आपां स्कूल जा रहे हैं,
ਸਕੂਲ ਜਾਂਦੇ ਰਸਤੇ ਦੇ ਵਿੱਚ ਇੱਕ ਬਜ਼ੁਰਗ ਸਾਈਕਲ ਚਲਾ ਰਿਹਾ, ਉਹ ਆਉਂਦਾ ਹੋਇਆ ਚਲਾ ਰਿਹਾ ਤੇ ਉਹ ਡਿੱਗ ਗਿਆ। ਕਿਸੇ ਵੀ ਵਜ੍ਹਾ ਨਾਲ ਡਿੱਗ ਸਕਦਾ ਹੈ, ਠੀਕ ਹੈ। ਉਹ ਡਿੱਗ ਗਿਆ, ਉਹਨੂੰ ਜਿਹੜੇ ਬੱਚੇ ਨੇ ਭੱਜ ਕੇ ਜਾ ਕੇ ਉਠਾਉਣ ਦੀ ਕੋਸ਼ਿਸ਼ ਕਰਨਗੇ, ਚਾਹੇ ਉੱਠੇ ਨਾ ਉੱਠੇ, ਉਠਾਇਆ ਜਾਵੇ ਜਾਂ ਨਾ ਉਠਾਇਆ ਜਾਵੇ, ਪਰ ਕੋਸ਼ਿਸ਼ ਕਰਨਗੇ। ਉਹਦਾ ਕੀ ਆ, ਉਹ ਸੋਚਦੇ ਯਾਰ ਇਹਦੀ ਮਦਦ ਕਰਾਂਗੇ, ਸਹੀ ਕੰਮ ਆ ਯਾਰ, ਡਿੱਗਿਆ ਪਿਆ, ਕੱਲ ਨੂੰ ਕੋਈ ਵੀ ਹੋ ਸਕਦਾ ਉਸਦੇ। ਇਹ ਕੀ ਮੋਰਲ ਰੀਜ਼ਨਿੰਗ ਦੇ ਉੱਪਰ ਹੋਵੇਗਾ ਕਿ ਬੱਚਾ ਡਿਸੀਜਨ ਲੈ ਪਾਏਗਾ ਕਿ ਇਹ ਸਹੀ ਹੈ ਜਾਂ ਗਲਤ ਹੈ। ਦੂਸਰੀ ਉਦਾਹਰਨ ਦੇਖ ਲਓ, ਮੰਨ ਲਓ ਇੱਕ ਸ਼ੋਪ ਤੇ ਹੈ, ਸ਼ੋਪ ਤੇ ਗਿਆ ਬੱਚਾ, ਉਹਦੇ ਵਿੱਚ ਇੱਕ ਚੋਰ ਆਇਆ, ਚੋਰ ਨੇ ਸਮਾਨ ਲੈ ਕੇ ਆਪਣੀ ਜੇਬ ਦੇ ਵਿੱਚ ਪਾ ਲਿਆ, ਸ਼ੋਪ ਦੇ ਉੱਤੇ ਹੀ ਖੜੇ ਹੋਏ ਨੇ, ਤਾਂ ਬੱਚਾ ਦੇਖ ਰਿਹਾ, ਉਹ ਦੁਕਾਨਦਾਰ ਨੂੰ ਕਹੇਗਾ, ਸ਼ੋਪ ਵਾਲੇ ਨੂੰ ਕਹੇਗਾ, ਨਹੀਂ ਜੀ ਅੰਕਲ ਤੁਹਾਡਾ ਜਿਹੜਾ ਸਮਾਨ ਚੋਰੀ ਕਰ ਰਿਹਾ ਆਪਣੀ ਜੇਬ ਚ ਪਾ ਰਿਹਾ। ਬੱਚਾ ਇਸ ਤਰ੍ਹਾਂ ਵੀ ਕਹਿ ਰਿਹਾ ਵੀ ਯਾਰ ਤੂੰ ਚੋਰੀ ਕਰ ਰਿਹਾ ਤਾਂ ਅੱਧਾ ਅੱਧਾ ਹਿੱਸਾ, ਹਨਾ, ਅੱਧਾ ਅੱਧਾ ਹਿੱਸਾ ਮੇਰਾ ਤੇਰਾ, ਤੂੰ ਮੈਨੂੰ ਦੇ ਦੀ। ਇਹ ਹੋ ਗਈ ਮੋਰਲ। ਹੁਣ ਫਰਕ ਪਤਾ ਲੱਗ ਗਿਆ, ਇਹ ਸਹੀ ਆ ਤੇ ਗਲਤ ਦੇ ਵਿੱਚ ਫਰਕ ਪਤਾ ਲੱਗ ਗਿਆ। ਵੈਸੇ ਬੱਚਿਆਂ ਦੇ ਅੰਦਰ ਮੋਰਲ ਐਥਿਕ ਮੋਰਲ ਰੀਜ਼ਨਿੰਗ ਦੇਖਣ ਨੂੰ ਮਿਲਦੀ ਆ, ਵੱਡੇ ਜਦੋਂ ਹੋ ਜਾਂਦੇ ਨਾ ਉਹ ਖਤਮ ਹੁੰਦਾ ਜਾਂਦਾ, ਫਿਰ ਉਹ ਕੀ ਆ ਚੋਰੀ ਚਰੱਕਾ ਦੇਖਣ ਨੂੰ ਮਿਲਦਾ ਆ, ਬੇਈਮਾਨੀ ਦੇਖਣ ਨੂੰ ਮਿਲਦੀ ਆ, ਜਿੱਥੇ ਕਿ ਆਪਾਂ ਨੂੰ ਬੇਈਮਾਨੀ ਦੇ ਵਿੱਚ ਤੇ ਆਪਣੇ ਜਿਹੜੇ ਚੰਗੇ ਕੰਮਾਂ ਦੇ ਵਿੱਚ ਅੰਤਰ ਪਤਾ ਲੱਗ ਜਾਏ। ਇਹੀ ਕਹਿ ਰਿਹਾ ਕਿ ਬੱਚਾ ਜਦੋਂ ਡਿਸੀਜਨ ਲੈ ਸਕੇ ਉਹਨੂੰ ਮੋਰਲ ਰੀਜ਼ਨਿੰਗ ਦੇ ਉੱਪਰ ਫੋਕਸ ਕੀਤਾ ਗਿਆ, ਜਿੱਥੇ ਕਿ ਕੋਲ ਵਰਗ ਨੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਵਿੱਚ ਕਿਹਾ ਹੈ। ਉਸ ਤੋਂ ਬਾਅਦ ਇਸ ਦੇ ਬਾਰੇ ਕਿਵੇਂ ਪਤਾ ਲੱਗਿਆ, ਜਿਹੜੀ ਕਿ ਉਹਨੇ ਆਪਣੇ ਮੋਰਲ ਮੋਰਲ ਰੀਜ਼ਨਿੰਗ ਦੇ ਉੱਪਰ ਜੋ ਵੀ ਗੱਲਬਾਤ ਕੀਤੀ ਹੈ ਕੋਲ ਵਰਗ ਨੇ, ਉਹ ਕਿੱਥੋਂ ਪਤਾ ਲੱਗਿਆ? ਕਿਉਂਕਿ ਕੋਲ ਵਰਗ ਨੇ ਇਹ ਐਕਸਪੈਰੀਮੈਂਟ ਕੀਤਾ ਸੀਗਾ। ਇੱਕ ਉਹਨੇ 16-17 ਸਾਲ ਤੱਕ ਦੇ, ਮਤਲਬ 16-17 ਸਾਲ ਤੱਕ ਦੇ ਜਿਹੜੇ ਕਿ ਬੱਚੇ ਰੱਖੇ, ਉਹਨਾਂ ਉੱਤੋਂ ਐਕਸਪੈਰੀਮੈਂਟ ਕੀਤਾ ਹੈ। ਕੀ ਹੈ ਇਹ ਐਕਸਪੈਰੀਮੈਂਟ ਕੀਤਾ? ਕਿਵੇਂ? ਟੋਟਲ 50 ਜਾਂ 52 ਬੱਚੇ ਨੇ ਜਿਹਨਾਂ ਉੱਤੇ ਐਕਸਪੈਰੀਮੈਂਟ ਕੀਤਾ ਗਿਆ ਸੀ। ਕੋਲ ਵਰਗ ਨੇ ਕੀ ਕੀਤਾ? ਵੇਰੀਅਸ ਟਾਈਪ ਦੀਆਂ ਉਹਨਾਂ ਨੂੰ ਸਟੋਰੀਆਂ ਸੁਣਾਈਆਂ। ਵੇਰੀਅਸ ਟਾਈਪ ਮਤਲਬ ਕਿ ਡਿਫਰੈਂਟ ਟਾਈਪ ਦੀਆਂ ਜਿਹੜੀਆਂ ਸਟੋਰੀਆਂ ਸੁਣਾਈਆਂ ਸੀ ਉਹ ਬੱਚਿਆਂ ਨੂੰ। ਉਸ ਸਟੋਰੀਆਂ ਕੀ ਸੀ? ਉਹ ਸਟੋਰੀਆਂ ਡਾਇਲਮਾ ਸੀ। ਡਾਇਲਮਾ ਦਾ ਮਤਲਬ ਕੀ ਆ? ਉਹਨਾਂ ਨੂੰ ਦੁਵਿਧਾ ਦੇ ਵਿੱਚ ਪਾਉਣ ਵਾਲਾ ਕੰਮ ਸੀ। ਹੁਣ ਦੇਖੋ, ਇੱਕ ਬੱਚਾ ਆ ਚਾਈਲਡ ਆ, ਉਸਨੂੰ ਕਹਾਂਗੇ ਤੈਨੂੰ ਆਪਣੀ ਮਾਤਾ ਮੰਮੀ ਪਸੰਦ ਆ ਜਾਂ ਆਪਣੇ ਪਾਪਾ ਪਸੰਦ ਆ, ਆਪਣੀ ਮਾਂ ਪਸੰਦ ਆ ਜਾਂ ਆਪਣੇ ਪਿਤਾ ਪਸੰਦ ਆ ਜਾਂ ਪਾਪਾ ਪਸੰਦ ਆ, ਤਾਂ ਉਹ ਕੀ ਕਹੇਗਾ? ਦੁਵਿਧਾ 'ਚ ਪੈ ਗਿਆ ਨਾ। ਹੁਣ ਕਿਸੇ ਇੱਕ ਨੂੰ ਨਹੀਂ ਕਰੂਗਾ, ਦੋਨੋਂ ਉਹ ਕੀ ਆ, ਪਿਆਰ ਕਰਦਾ, ਉਹ ਪਸੰਦ ਹੈ ਉਹਨੂੰ। ਹੁਣ ਦੂਸਰੀ ਉਦਾਹਰਨ ਦੇਖੋ, ਅਗਰ ਕੋਈ ਸਟੂਡੈਂਟ ਹੈ, ਵਿਦਿਆਰਥੀ ਹੈ ਜਾਂ ਕੋਈ ਵੀ ਆ, ਉਸਨੂੰ ਕਹਾਂਗੇ, ਮੰਨ ਲਓ ਕੋਈ ਆਪਣੇ ਆਪਾਂ ਆਪਣੇ 'ਤੇ ਲਗਾ ਲਓ ਕਿ ਆਪਾਂ ਹੈ, ਮੰਨ ਲਓ ਆਪਾਂ ਨੂੰ ਐਗਜ਼ਾਮ ਹੈ, ਆਪਣਾ ਐਗਜ਼ਾਮ ਹੈ, ਤਾਂ ਐਗਜ਼ਾਮ ਦੇਣ ਗਏ ਹਾਂ, ਕੀ ਹੈ, ਇੱਕ ਆਪਣੇ ਪਿੱਛੇ ਆਪਣਾ ਰਿਸ਼ਤੇਦਾਰ ਬੈਠਾ, ਰਿਸ਼ਤੇਦਾਰ, ਤੇ ਉਹ ਕਹਿ ਰਿਹਾ ਮੈਨੂੰ ਪੇਪਰ ਕਰਾ ਦੇ, ਤੇ ਇੱਕ ਆਪਾਂਗੇ, ਆਪਾਂ ਜੇਕਰ ਉਹਨੂੰ ਪੇਪਰ ਕਰਾਵਾਂਗੇ ਤਾਂ ਉਹਦਾ ਜਿਹੜਾ ਪੇਪਰ ਰਹਿ ਜਾਏਗਾ ਨਾ, ਅਗਰ ਰਿਸ਼ਤੇਦਾਰ ਨੂੰ ਪੇਪਰ ਕਰਾਏਗਾ ਉਹਦਾ ਪੇਪਰ ਰਹਿ ਜਾਏਗਾ। ਇੱਥੇ ਸਮਝੋ ਕਿ ਉਹਨੂੰ ਡਾਇਲਮਾ, ਅਗਰ ਨਹੀਂ ਕਰਾਏਗਾ ਉਹ ਰਿਸ਼ਤੇਦਾਰ ਫੇਲ ਹੋ ਜਾਏਗਾ, ਜੇਕਰ ਕਰਾਏਗਾ ਤਾਂ ਆਪ ਫੇਲ ਹੋ ਜਾਏਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਕੀ ਨੇ ਡਾਇਲਮਾ ਜਾਂ ਆਪਾਂ ਕਹਿ ਸਕਦੇ ਦੁਵਿਧਾ ਕੋਲ ਵਰਗ ਨੇ ਉਹਨਾਂ ਨੂੰ ਦਿੱਤੀਆਂ। ਸਭ ਤੋਂ ਜਿਹੜੀ ਕਿ ਫੇਮਸ ਕਹਿ ਲਈਏ ਕੋਲ ਵਰਗ ਨੇ ਕਿਹਾ ਹੈ, ਹੈਂਜ ਡਾਇਲਮਾ। ਹੈਂਜ ਡਾਇਲਮਾ ਨੂੰ ਆਪਾਂ ਡਿਟੇਲ ਦੇ ਵਿੱਚ ਪੜਾਂਗੇ, ਬਾਕੀ ਸਾਰੇ ਵੱਖ ਵੱਖ ਸੀ। ਤੇ ਇੱਥੇ ਕੀ ਆ, ਐਕਸਪੈਰੀਮੈਂਟ ਕੀਤਾ ਸੀ। ਇਹ ਕੀ ਆ, ਮੋਰਲ ਮੋਰਲ ਦੇ ਜਿਹੜੀ ਡਿਵੈਲਪਮੈਂਟ ਆ, ਮੋਰਲ ਡਿਵੈਲਪਮੈਂਟ ਦੇ ਵੱਲ ਗੱਲਬਾਤ ਕੀਤੀ ਹੈ ਕੋਲ ਵਰਗ ਨੇ, ਉਹ ਇੱਕ ਐਕਸਪੈਰੀਮੈਂਟ ਸੀਗਾ ਜਿਹੜੇ ਕਿ 16-17 ਸਾਲ ਦੀ ਉਮਰ ਤੱਕ ਦੇ ਬੱਚੇ ਲਏ ਸੀ, ਜਿੱਥੇ ਕਿ 50-52 ਬੱਚੇ ਦੇਖਣ ਨੂੰ ਮਿਲੇ ਆ, ਕਿ ਉਹਨਾਂ ਨੂੰ ਵੱਖ ਵੱਖ ਸਟੋਰੀਆਂ ਸੁਣਾਈਆਂ ਤੇ ਉਹਨਾਂ ਦੀ ਜਿਹੜੀ ਕਿ ਉਹਨਾਂ ਦੇ ਸਾਹਮਣੇ ਇੱਕ ਡਾਇਲੇਮਾ ਫੇਸ ਕੀਤਾ, ਇੱਕ ਦੁਵਿਧਾ ਪੇਸ਼ ਕੀਤੀ, ਤੇ ਉਹ ਡਿਸੀਜਨ ਕਿਵੇਂ ਲੈਣਗੇ ਬੱਚੇ। ਦੇਖੋ, ਡਿਸੀਜਨ ਲੈਣ ਦੇ ਵਿੱਚ ਦਿੱਕਤ ਆਏਗੀ, ਫਿਰ ਉਹ ਜੋ ਡਿਸੀਜਨ ਲੈਣਗੇ ਉਹ ਸਹੀ ਲੈਣਗੇ ਕਿ ਗਲਤ, ਉਸ ਨੂੰ ਪਹਿਚਾਨਣੇ ਆ ਵੀ ਬੱਚੇ ਕਿਸ ਤਰ੍ਹਾਂ ਸੋਚ ਸਕਦੇ ਨੇ, ਉਹ ਸਾਰੀ ਚੀਜ਼ ਇੱਥੇ ਬਿਆਨ ਕੀਤੀ ਹੋਈ ਹੈ। ਤੇ ਇਸਦਾ ਇੱਕ ਫੇਮਸ ਡਾਇਲੇਮਾ ਹੈ, ਹੈਂਜ਼ ਡਾਇਲੇਮਾ, ਤੁਹਾਡੇ ਤੋਂ ਪੁੱਛਿਆ ਜਾ ਸਕਦਾ ਕੋਲ ਵਰਗ ਦਾ ਜਿਹੜਾ ਕਿ ਫੇਮਸ ਡਾਇਲੇਮਾ ਕਿਹੜਾ ਹੈ, ਤਾਂ ਹੈਂਜ਼ ਡਾਇਲੇਮਾ ਹੋਵੇਗਾ, ਠੀਕ ਹੈ, ਹੈਂਜ਼ ਤੇ ਦੁਵਿਧਾ ਕਹਿ ਸਕਦੇ ਹੋ। ਹੁਣ ਆਪਾਂ ਇਸ ਨੂੰ ਡਿਟੇਲ ਦੇ ਵਿੱਚ ਜਾਣਦੇ, ਬਹੁਤ ਜ਼ਰੂਰੀ ਹੈ ਤੁਹਾਡੇ ਐਗਜ਼ਾਮ ਦੇ ਲਈ। ਸਭ ਤੋਂ ਪਹਿਲਾਂ ਜਾਣਦੇ, ਇੱਕ ਹੈਂਜ਼ ਨਾਮ ਦਾ ਬੰਦਾ ਸੀ ਤੇ ਉਹਦੀ ਵਾਈਫ ਸੀ ਜਿਹੜੀ ਉਹ ਬਿਮਾਰ ਸੀ, ਕਿਸੇ ਵੀ ਬਿਮਾਰੀ ਤੇ ਉਹ ਪੀੜਿਤ ਸੀ ਕਿ ਬਿਮਾਰ ਸੀਗੀ। ਉਸ ਤੋਂ ਬਾਅਦ ਉਹ ਡਾਕਟਰ ਕੋਲੇ ਲੈ ਕੇ ਗਿਆ, ਡਾਕਟਰ ਨੇ ਕੀ ਕੀਤਾ, ਡਾਕਟਰ ਕਹਿੰਦਾ ਵੀ ਇਹ ਠੀਕ ਤਾਂ ਹੋ ਜਾਏਗੀ, ਪਰੰਤੂ ਇਹਨੂੰ ਇੱਕ ਮੈਡੀਸੀਨ ਦੀ ਲੋੜ ਹੈ, ਇੱਕ ਮੈਡੀਸੀਨ ਆ, ਉਹ ਤੈਨੂੰ ਪਾਸ ਵਾਲੀ ਇੱਕ ਕੈਮਿਸਟ ਸ਼ਾਪ ਆ ਜਾਂ ਆਪਾਂ ਕਹਿ ਸਕਦੇ ਦਵਾਈਆਂ ਦੀ ਦੁਕਾਨ ਆ, ਲੋਕਲ ਕੈਮਿਸਟ ਤੋਂ ਮਿਲ ਜਾਏਗੀ, ਤੂੰ ਉੱਥੇ ਜਾ ਸਕਦਾ, ਓਨਲੀ ਉੱਥੇ ਮਿਲੇਗੀ, ਕਿਤੇ ਹੋਰ ਨਹੀਂ ਮਿਲੇਗੀ, ਬਸ ਉੱਥੋਂ ਹੀ ਕਰ ਸਕਦਾ, ਕਿਉਂਕਿ ਉਹਨੇ ਡਿਸਕਵਰ ਕੀਤੀ ਆ ਉਹ ਦਵਾਈ, ਕੀ ਕੀਤੀ ਆ, ਡਿਸਕਵਰ ਕੀਤੀ ਆ। ਹੈਂਜ਼ ਕੀ ਕਰਦਾ, ਉੱਥੇ ਪਹੁੰਚਦਾ ਆ, ਉਹਨੂੰ ਖਰੀਦਣ ਦੀ ਕੋਸ਼ਿਸ਼ ਕਰਦਾ, ਕੈਮਿਸਟ ਕਹਿ ਰਿਹਾ ਜਿਹੜਾ ਕਿ ਉਹ ਬੰਦਾ ਹੈ ਜਿਸਨੇ ਉਹ ਦਵਾਈ ਬਣਾਈ ਆ ਜਾਂ ਵੇਚ ਰਿਹਾ, ਉਹ ਕੀ ਕਹਿ ਰਿਹਾ, ਇਹਦਾ ਜਿਹੜਾ ਜੇ ਕਹਿ ਸਕਦੇ ਆ ਇਹਦਾ ਜਿਹੜਾ ਪ੍ਰਾਈਜ਼ ਆ, ਮੰਨ ਲਓ ਕਿ 100 ਰੁਪਇਆ ਉਸਦੇ ਉੱਤੇ ਲਿਖਿਆ ਸੀ, ਕੀ ਕਹੇਗਾ ਸ਼ੋਪ ਕੈਮਿਸਟ ਵਾਲਾ, ਕੀ ਕਹੇਗਾ, ਇਹਦਾ ਜਿਹੜਾ 1000 ਰੁਪਇਆ ਬਈ ਉਹ ਆ ਸੋਰੀ ਪ੍ਰਿੰਟ ਹੈ, ਮਤਲਬ ਕਿ ਮੈਂ 1000 ਰੁਪਏ ਚ ਵੇਚੂ, ਜਿਹੜੀ 100 ਰੁਪਏ ਦੀ ਚੀਜ਼ ਸੀਗੀ ਉਹ ਕੀ ਆ ਹੁਣ 1000 ਰੁਪਏ ਦੀ ਹੋ ਗਈ।
देख सकते हो 10 गुना ज्यादा उन्होंने रेट दसता, तो दुविधा च पै गया यार ओ की करेगा। फिर वैसे तो अगर गल करिए वाइफ मर रही है तो मर जाएगी, जेकर उन्होंने दवाई ना टाइम दिती वह की करता, कोशिश करता भी वह यार पैसे कट्ठे करे, जो बहुत कोस्टली है मनी इन्नी नहीं है वो पैसे नहीं है, पर फिर भी वह एफर्ट्स करता की करता कोशिश करता कि मैं पैसे लभ लवा तो पैसे कट्ठे करके मैं वह दवाई दे देव अपनी बीवी न अपनी वाइफ को। उस तो बाद की है वह अपने पैसे कट्ठे करता, वह सारी ही जिन्हें कि फैमिली मैंबर ने फ्रेंड ने रिलेटिव ने उन्होंने पैसे कट्ठे करता, तो वो पैसे होंगे ने 500 रुपया, मतलब कि हाफ वह जरा हों, अगर दवाई 1000 रुपये की वो 500 रुपया कट्ठा होंगे तो वह 500 की नहीं ले सकता ना। हूँ की करता कमिस्ट वाले को जाता, उस अगे रिक्वेस्ट करता कि मेरी वाइफ मर जाएगी अगर मैं उन्होंने दवाई ना दी, तो मेरा दुनिया के कोई नहीं उस तो बगैर, मेरा दुनिया के कोई नहीं, जेकर मैं उन्होंने दवाई ना दी वह मर जाएगी तो मैनू यह दवाई दे दे, तो मैं तेन जे बाकी दे अगर पैसे ने तेन बाद च दे दूंगा, 500 मेथों ले ला 500 बाद च दे दूँ। वैसे उदाहरण दस रहा है 500 वाली का भी 500 रुपये तू हूँ ले ला, 500 मैं बाद च दे दूँ जो भी मेरे को होया। तो वह दुकानदार ने रिफ्यूज करता, कमिस्ट वाले ने की करता रिफ्यूज करता, कहना ना अगर तू दवाई लैनी है तो यदि जी फुल अमाउंट दे के जा, मैं पूरी मनी दे के जा, मैं फिर बेचूंगा क्योंकि मेरी इस पर मेहनत लगी है, तो मैं तो भाई 1000 रुपये की बेचूंगा, मैं 500 की नहीं बेचता। अगर तू अज नहीं पैसे दे के जाता शायद कल तू मुकर जावे, तेरी जी वाइफ है उस ठीक हो जाए तो मेरे शायद पैसे तू अज ना दे, यही कहा। उस तो बाद की उन्हें बहुत सारिया प्रे की तू दे पर नहीं मनिया, पर वो की करता हैंज कुड नॉट लीव दिस, अपनी वाइफ नू जरा वो नहीं छड़ सकता, इन्ने के मरते हुए मतलब कि मर रही सी उसकी हालत से उन्होंने नहीं छड़ सकता। वह की करता स्टोर के कमिस्ट शॉप के जाता, वह की करता चोरी करने की कोशिश करता, जो चोरी कर लैंदा। हुण इह कोलवर्ग ने कहानी दसी आ डायलेमा दसिया उन्होंने अगे कि एक बंदा सी उहदी जिहड़ी कि पत्नी सी बीमार सी वह मर जाती, जे उहनूं दवाई ना मिली वह दवाई वाले कोल गया कमिस्ट शॉप कोल गया, उसने मना कर दिता, उहने पैसे पूसे इकट्ठे किए हैंज ने, तो उहदे कोल हाफ जिहड़ी कि अमाउंट ही हुई आ, तो वह हाफ अमाउंट दे विच शॉप वाला नहीं मन्निया दवाई देण नूं, तो इस करके वह चोरी करन दे लई सोचा है जां कर रहा है। यह डायलेमा दिता, उसके उपर कुछ क्वेश्चन देखने को मिले ने अपन, जो कि कोलवर्ग ने क्वेश्चन भी पूछे ने बाद कि जो कि हैंज जो कि चोरी कर रहे हैं, चोरी करनी चाहिए कि नहीं। हूँ इतने की है बच्चों की एक मॉरल डिवेलपमेंट हुई होगी, मॉरल डिवेलपमेंट तो वह कह गया नहीं ये गलत काम आ, हूँ उन्होंने गलत सही के बारे पता लग गया ना, वह कहेंगे नहीं ये गलत काम आ, तो की कहेंगे अगर वह नहीं बचाए, हूँ उन्होंने अगला भी डायलेमा दिता है कि अगर वह नहीं बचाएगा तो घर वाली मर जाएगी, तो फिर वह काम की है। हूँ देखो जे वह गलत कहें बच्चे तो फिर भी मतलब कि उन्होंने लगता है फिर वो घर वाली मर जू, जो वो सही काम किया उन्हें चोरी करके तो फिर की घर वाली बच जू, उन्होंने सजा हो जूगी। इतने के बच्चे बहुत सारे ने यह भी जवाब आया कि कोई गल नहीं है वह चोरी की, एटलीस्ट वो जी वाइफ है वह तो बची है, बाकी 2 साल या 3 साल उन्होंने कैद होएगी वो कट के आ जाएगा। तो बहुत सारे ने यह भी जवाब देखने मिले ने, क्योंकि वक् वक् जे कि बच्चों के अंदर वक् वक् जी कि मॉरल डिवेलपमेंट होंगी है, बहुत सारे जल्दी बहुत चंगी तरह सोचने लग जाते हैं, सूझवान हो जाते हैं, बहुत सारे बहुत लेट होते हैं, ये भी देखा क्योंकि तेज बुद्धि ते घट बुद्धि वाले देखने को मिलते हैं समाज के, तो वक् वक् तरह के जिहड़े कि क्लास उन्होंने पाए गए हैं उम्र के हिसाब से बच्चे पाए गए जिथे कि अपने अकॉर्डिंग वह आंसर दे रहे थे। उस तो बाद नैक्सट नैक्सट है कि हैंजबर्ग की जी पत्नी है वह कहना उन्होंने प्यार नहीं करती, मतलब कि वो पत्नी नूं वो प्यार नहीं करता तो वह कुछ बदल सकता है। देखो देखो हुण इहदे विच हुण इस तरह का डायलमा भी आया कि वह प्यार नहीं करता, फिर अगर वह प्यार नहीं करता उन्हें कोई फर्क नहीं पेगा, फिर वह बचाने की कोशिश भी नहीं करेगा, वह सोचेगा मैं प्यार करता मैं ताइयो बचाने की कोशिश, अगर प्यार नहीं करता तो कुछ बदलने की कोशिश ही नहीं करेगा, फिर तो चोरी भी नहीं करेगा। इस तरह के डायलमा उन्हें अगर देखने मिली है, दुविधा देखने मिली। उस तो बाद अगला है जेकर मरने वाला व्यक्ति अजनबी हो फिर की करोगे, थोड़े कोई फर्क पो आप देखते हैं कि अपना भी कोई रिश्तेदार कई बार हॉस्पिटल जाने आप, रिश्तेदार कई बार बीमार होंगे हॉस्पिटल जाने, हॉस्पिटल आप खाना लेके जाने या फिर वो चाह वगैरह या पानी वगैरह लेके जाने या कोई भी जूस, तो जी पर्टिकुलर उ बंद को जाना मतलब बेड के उत्ते पिया वो को जावे स्पैशल आप चाह पानी पूछेंगे, बाकी जे आसे पास वे पे ने होर भी मरीज उन्होंने उत्ते आप ध्यान नहीं देवे, इस करके कोई आपको कोई फर्क नहीं पै रहा कौन है कौन नहीं मर रहा कि जाऊँगा आपको कोई नहीं फर्क पै रहा। पर इतने बच्चे भी सोचते हैं
नहीं जी आपां नूं देना चाहिए, क्योंकि उन्हां दी बहुत सारे जी मॉरल डिवेलपमेंट सही हुई है, इस करके कहना चाहिए भी जे उन्होंने खाना दे रहा तो शायद जो दूजे पे ने उन्होंने भी देना चाहिए। इस तरह दी कंडीशन ने कोल वर्ग ने उन्होंने अगे रखिया ने जिहड़ियां इह सामने आ। हुण कोल वर्ग दीआं कुछ जिहड़े कि लैवल्स की गल करांगे उस नूं देखदे आ कि कहा गया कि कोल वर्ग ने थ्री लैवल दिते ने जिहड़े कि प्री कन्वेंशनल कन्वेंशनल एंड पोस्ट कन्वेंशनल जिसनों पूर्व रवायती रवायती एंड पोस्ट रवायती की गल करांगे। इन्हों भी अगर दो दो भागों के वंडिया होया अगे दो भाग स्टेज ने रवायती की भी दो स्टेज ने उस तो पोस्ट रवायती की भी दो स्टेज ने तो उन्होंने आप स्टेज अकॉर्डिंग पढ़ा तो एक कंपलैक्स स्टेज होंगी है सारिया ही कंपलैक्स ने अगर मॉरल डिवेलपमेंट की गल करिए कंपलैक्स है इनू समझना बहुत ही डिफिकल्ट पर समझ लेगा कि कॉम्प्रीहेंसिव जरूर होएगा पर इनू समझा जा सकता है इस करके बट आप समझने की कोशिश करांगे इनक्रीजिंग कंपलैक्स स्टेज देखने मिलेगी जिमें जिमें आप पढ़ते जाएंगे। सब तो पहला आप देख लीजिए कोल वर्ग ने कन्वेंशनल सॉरी प्री कन्वेंशनल कन्वेंशनल एंड पोस्ट कन्वेंशन की गल की हुई है वह भी अगे दो भागों के वंडी हुई है दो स्टेज के अंदर वंडी हुई है। सब तो पहला स्टेज ओबीडेंस एंड पुनिशमेंट ओरिएंटेशन है सब तो पहली स्टेज है। दूसरी है इंस्ट्रूमेंटल ओरिएंटेशन या फिर म्यूचुअल एक्सचेंज कह सकते हैं यह स्टेज सी। जी तीसरी स्टेज है उस तो कन्वेंशनल दी भी दो स्टेजा ने उन्हें पढ़ा गुड बॉय एंड नाइस गर्ल के बारे गल करेंगे ओरिएंटेशन के बारे। उस तो बाद चौथी स्टेज अपने को लॉ एंड ऑर्डर ओरिएंटेशन जी कि कन्वेंशन के आती है। उस तो बाद पोस्ट कन्वेंशन की गल करेंगे पोस्ट कन्वेंशन है ये भी दो भागों के दो स्टेज के सोशल कॉन्ट्रैक्ट ओरिएंटेशन की गल करती है। उस तो बाद यूनिवर्सल एथिकल एथिक प्रिंसीपल ओरिएंटेशन की गल की गई। हुण इहनूं जदों आपां डिटेल दे विच पढ़े ना घबराउण की गल नहीं है इदां देख के तुसीं ना करो ये बहुत औखा होगा बिल्कुल सौखा यार बिल्कुल सौखा। हुण तुसीं अपनी जिंदगी दे विच थोड़ा घणा इहनूं इंप्लीमाइज करोगे जां कुछ अपने नाल कंपैरिजन करके चलोगे ना मैनूं नहीं लगता तुहाडा कोल वर्ग चों कोई नंबर कट जूगा कट ही सकदा 1% भी नंबर नहीं कटेगा क्योंकि क्वेश्चन इस तरह के आउंदे ने आपां नूं सब कुछ पता हुंदे होए भी आपां गलती करदे आ क्योंकि आपां ध्यान नहीं दिंदे। हुण बहुत सारे इहनूं देख के कह देणगे कि यार इन्नियां स्टेज पर तुसीं इहनूं ध्यान नाल देखो ना बिल्कुल सौखियां ने। ओबीडेंस का मतलब कि आग्ञा करी है पुनिशमेंट पुनिशमेंट देनी हुण जदों आपां ध्यान नाल कीता ना उदों देखियो इहदे विच की कह रहा। सब तो पहली आ प्री कन्वेंशन जिहड़ी कि प्री कन्वेंशन तो पहलां तुहानूं दस देवां जिहड़ा कि 1 साल 0 to 2 साल की उम्र तक बच्चे दे अंदर मॉरल डिवेलपमेंट नहीं होंगी बहुत घट होंगी मतलब कि नलैक्ट कर सकते हो बहुत घट होंगी पर डिवेलपमेंट नहीं होंगी। पर असली डिवेलपमेंट जी होंगी नहीं होंगी वो 3 साल तो ही स्टार्ट होंगी 7 साल तक का जो पीरियड है उन्होंने प्री कन्वेंशनल कहा गया जो कोल वर्ग ने दिता। हूँ बहुत सारे कह यसन के झिझकते हैं पता नहीं दसते नहीं है कि यह शुरुआती समय के मॉरल मॉरल की गल करते मॉरल डिवेलपमेंट नहीं होंगी पर 2 साल तो लैके 3 साल के बहुत घट देखने मिलती है पर मिलती जरूर है। इस करके इनू आपां पहला वाला समान नहीं ऐड किया इस विच हाँ जी रीड करेंगे इस विच की लिखा गया कि जिहड़ी प्री कन्वेंशनल लैवल आ वो चाइल्ड दा जिहड़ा सेंस हुंदियां जां इंद्रियां हुंदियां उन्हां नूं आपां कंट्रोल कर सकते हैं किवें कि पूरे सुण दी पद्धत दे दौरान बच्चे दी जिहड़ी नैगेटिविता हुंदी आ उहदियां भावनां हुंदियां बाहरी तौर ते आपां कंट्रोल कर सकते हैं। हुण तुसीं समझोगे किवें कंट्रोल कर सकते हैं हुण ध्यान दिओ किवें कर सकते हैं अपने जिहड़े पेरेंट्स हुंदे ने टीचर हुंदे ने आपां बच्चे नूं कहांगे तू इह रूल्स फॉलो करने ने कि बच्चा असैप्ट करदा चाइल्ड असैप्ट करदा एंड बिलीव करदा विश्वास करदा अपने रूल्स ऑफ अथॉरिटी नूं लैके अराउंड देम हाँ जी वह आसे पासे जो भी हुण माता पिता ने उहदे जां अपने टीचर ने मतलब कि घर दे विच कोई कम किया उहनूं वी तू आ अपनी दुकान शॉप ते जा जां दुकान ते जा तां तू आ चीज़ लैके आउणी आ वी तू आ कम नहीं करना खेड रहा किसी चीज़ नाल उहनूं कहांगे ना तू इहदे नाल नहीं गल करनी या फिर तू ये नहीं खेडना तू फोन नहीं चलाना ये की आ एक पेरेंट्स की कर रहे मापे की कर रहे उन्हों की ऑर्डर दे रहे हैं तो बच्चा अक्सैप्ट कर रहा फोन नहीं चलाएगा फोन साइड पर रख देगा कोई खेडने वाली खेड रहा तो वह खेडना छड़ देगा अध्यापक कहेगा तू आ काम करके लेके आना स्कूल च अपना उड़ा उड़ा लिख के लेके आना छोटी जमात होंगी या फिर तू आ काम करके लेके आना एक 2-3 लिख के लेके आने अपनी कापी से बच्चा लिख के लेके आया क्योंकि अक्सैप्ट करता तो वह विश्वास करता कितने ना कितने वह अपने पेरेंट्स के उपर डिपेंड हों पेरेंट्स के उपर अपने टीचर के उत्ते डिपेंड हों फिर हौली हौली इंडिपेंडेंट डिपेंड हो जाता कि उन्होंने की होता आत्म निर्भर हो जाता बाद बच्चा आत्म निर्भर हो जाता ता जो ये वाली जी कि स्टेज आ उसनों आप दो तरह पढ़ा ये तो समझ लग जाएगी बच्चा
ਪ੍ਰੀ ਕਨਵੈਨਸ਼ਨ ਚ ਕੀ ਕਰਦਾ ਐਕਸਟਰਨਲੀ ਉਹਨੂੰ ਕੰਟਰੋਲ ਕਰ ਸਕਦਾ। ਕੰਟਰੋਲ ਕੌਣ ਕਰ ਸਕਦਾ? ਪੇਰੈਂਟਸ ਕਰ ਸਕਦੇ, ਟੀਚਰ ਕਰ ਸਕਦੇ ਆ, ਕਿਉਂਕਿ ਉਹ ਪੇਰੈਂਟਸ ਤੇ ਟੀਚਰ ਦੇ ਉੱਤੇ ਵਿਸ਼ਵਾਸ ਕਰਦਾ ਤੇ ਉਹਨੂੰ ਅਸੈਪਟ ਵੀ ਕਰੇਗਾ, ਜੋ ਕੰਮ ਉਹਨੂੰ ਕਹਿ ਰਿਹਾ ਉਹ ਅਸੈਪਟ ਵੀ ਕਰੇਗਾ। ਹੁਣ ਇਹਨੂੰ ਦੋ ਸਟੇਜਾਂ ਦੇ ਵਿੱਚ ਵੰਡਿਆ ਹੋਇਆ, ਉਸਨੂੰ ਪੜਾਂਗੇ। ਸਭ ਤੋਂ ਪਹਿਲਾਂ ਹੈ ਓਬੀਡੈਂਸ ਐਂਡ ਪਨਿਸ਼ਮੈਂਟ ਓਰੀਟੇਸ਼ਨ ਦੀ ਗੱਲ ਕਰਾਂਗੇ, ਆਗਿਆਕਾਰੀ ਤੇ ਸਜ਼ਾ ਦੀ ਸਥਿਤੀ ਨੂੰ। ਦੇਖੋ ਬੱਚਾ ਜੋ ਵੀ ਕਰਦਾ ਹੈ ਉਹ ਕੁਛ ਆਪਣੇ ਆਗਿਆਕਾਰੀ ਰਹਿੰਦਾ। ਜਦੋਂ ਸ਼ੁਰੂਆਤੀ ਸਮੇਂ ਦੇ ਵਿੱਚ ਕਹਾਂਗੇ ਆਪਾਂ ਬੱਚੇ ਨੂੰ ਕਹਾਂਗੇ ਤੂੰ ਆਹ ਕੰਮ ਨਹੀਂ ਕਰਨਾ, ਬੱਚਾ ਛੱਡ ਜਾਏਗਾ, ਕਿਉਂਕਿ ਉਹ ਆਗਿਆਕਾਰੀ ਹੈ। ਕੀ ਕਰ ਰਿਹਾ? ਅਸੈਪਟ ਕਰ ਰਿਹਾ, ਆਗਿਆ ਮੰਨ ਰਿਹਾ, ਓਬੀਡੈਂਸ ਆ। ਜੇ ਉਹ ਕੰਮ ਉਹ ਕਰ ਲਿਆ ਜਿਹੜਾ ਤੋਂ ਆਪਾਂ ਰੋਕਦੇ ਹਾਂ, ਉਹਨੂੰ ਕੀ ਮਿਲੇਗੀ? ਸਜ਼ਾ ਮਿਲੇਗੀ। ਇੱਥੇ ਕਿ ਹੁਣ ਤੁਹਾਡਾ ਕਨਸੈਪਟ ਕਲੀਅਰ ਹੋ ਗਿਆ, ਤੁਹਾਨੂੰ ਕਿਹਾ ਸੀ ਨਾ ਬਹੁਤ ਸੌਖਾ ਅਗਰ ਤੁਸੀਂ ਥੋੜਾ ਬਹੁਤ ਵੀ ਦੇਖੋਗੇ। ਕੀ ਕਹਿ ਰਿਹਾ ਇਹਦੇ ਵਿੱਚ? ਜਿਹੜੀ ਕਿ ਫਸਟ ਸਟੇਜ ਆ, ਫੋਕਸ ਕਰਦੀ ਆ ਬੱਚੇ ਦੀ ਜਿਹੜੀ ਡਿਜ਼ਾਇਰ ਰਹਿੰਦੀ ਆ, ਜੋ ਵੀ ਨੀਡ ਰਹਿੰਦੀ ਆ ਬੱਚੇ ਦੀ, ਤੇ ਉਸ ਓਵੇ ਰੂਲ ਉਹ ਕੀ ਕਰਦਾ? ਡਿਜ਼ਾਇਰ ਦੇ ਅਕੋਰਡਿੰਗ ਬੱਚਾ ਕੀ ਕਰਦਾ? ਆਪਣੇ ਰੂਲ ਨੂੰ ਫੋਲੋ ਕਰਦਾ। ਜੇਕਰ ਉਹ ਫੋਲੋ ਨਹੀਂ ਕਰੇਗਾ ਉਹ ਰੂਲਸ ਨੂੰ, ਤੇ ਜੋ ਗੱਲ ਕਹੀ ਆ ਉਹਨੂੰ ਫਿਰ ਕੀ ਬਣਨੇ? ਪਨਿਸ਼ਮੈਂਟ ਮਿਲਣੀ ਹੈ। ਇੱਥੇ ਕੀ ਪਨਿਸ਼ਮੈਂਟ ਦੀ ਗੱਲ ਕੀਤੀ ਗਈ ਹੈ ਨਾ? ਜੇਕਰ ਬੱਚਾ ਇੱਥੇ ਕੋਈ ਗੱਲ ਕਹੀ ਹੈ ਪੇਰੈਂਟਸ ਨੇ ਵੀ ਤੂੰ ਆਹ ਕੰਮ ਨਹੀਂ ਕਰਨਾ, ਫੋਨ ਨਹੀਂ ਚਲਾਉਣਾ, ਜੋ ਚਲਾਏਗਾ ਨਾ ਫਿਰ ਉਹਨੂੰ ਪਨਿਸ਼ਮੈਂਟ ਵੀ ਮਿਲੇਗੀ। ਹੁਣ ਇੱਥੇ ਸਮਝ ਗਏ? ਉਸ ਤੋਂ ਬਾਅਦ ਜਿਵੇਂ ਆਪਾਂ ਉਦਾਹਰਨ ਦੀ ਗੱਲ ਕਰਦੇ ਹਾਂ, ਐਗਜ਼ਾਮਪਲ, ਐਕਸ਼ਨ ਕਰ ਰਿਹਾ ਬੱਚਾ ਮੋਰਲੀ, ਉਹ ਰੋਂਗ ਆ, ਉਹਨੂੰ ਪਤਾ ਲੱਗ ਗਿਆ ਵੀ ਉਹ ਫਿਰ ਵੀ ਕਰ ਰਿਹਾ, ਤਾਂ ਉਹਨੂੰ ਕੀ ਮਿਲਣੀ ਹੈ? ਪਨਿਸ਼ਮੈਂਟ ਮਿਲਣੀ। ਮਤਲਬ ਬੱਚੇ ਨੂੰ ਕਹਾਂਗੇ ਫੋਨ ਨਹੀਂ ਚਲਾਉਣਾ ਜਾਂ ਇਹ ਸਾਈਕਲ ਨਹੀਂ ਚਲਾਉਣਾ, ਤਾਂ ਉਹ ਚਲਾ ਰਿਹਾ ਤਾਂ ਉਹਨੂੰ ਇਹ ਫਾਈਨਲੀ ਪਤਾ ਆ ਵੀ ਮੈਨੂੰ ਸਜ਼ਾ ਮਿਲਣੀ ਆ। ਹੁਣ ਦੇਖੋ ਕਈ ਵਾਰ ਮੈਂ ਆਪਣੀ ਥੋੜਾ ਬਹੁਤ ਦੱਸਦਾ ਕਿ ਜਦ ਛੋਟਾ ਹੁੰਦਾ ਸੀ ਕਈ ਵਾਰੀ ਖੇਡਦੇ ਖੇਡਦੇ ਰਾਤ ਹੋ ਜਾਣੀ, ਤਾਂ ਕਈ ਵਾਰੀ ਤਾਂ ਘਰ ਦੇ ਵਿੱਚ ਆ ਕੇ ਪਨਿਸ਼ਮੈਂਟ ਮਿਲ ਜਾਣੀ, ਕਈ ਵਾਰੀ ਕੁੱਟ ਵੀ ਪੈ ਜਾਣੀ, ਤਾਂ ਕਈ ਵਾਰੀ ਤਾਂ ਏਦਾਂ ਹੁੰਦਾ ਸੀ ਰਾਤ ਨੂੰ ਆਉਣਾ ਤਾਂ ਪੇਰੈਂਟਸ ਨੇ ਕੁਛ ਨਹੀਂ ਕਹਿਣਾ, ਕਈ ਵਾਰੀ ਛੱਡ ਦੇਣਾ, ਚੱਲ ਕੋਈ ਨਾ ਕੱਲ ਨੂੰ ਆ ਜਾਈ ਟਾਈਮ ਤੇ, ਫਿਰ ਕੱਲ ਵੀ ਨਹੀਂ ਆਈ ਤਾਂ ਪਰਸੋਂ ਲੇਟ ਆ ਗਏ, ਫਿਰ ਇੱਕ ਦਿਨ ਤਾਂ ਛਿੱਤਰ ਪੈਣੀ ਸੀ, ਫਿਰ ਉਸ ਤੋਂ ਬਾਅਦ ਸੁਧਰਨਾ ਸਟਾਰਟ ਹੋ ਗਏ, ਹੈ ਨਾ? ਕਿ ਜੇਕਰ ਬੱਚੇ ਦੇ ਅੰਦਰ ਇੱਕ ਏਦਾਂ ਦੀ ਆਪਾਂ ਦੇਖਦੇ ਵੈਲਿਊ ਕਿ ਆਪਾਂ ਇਹ ਕੰਮ ਕਰਾਂਗੇ ਤਾਂ ਇਹਦੀ ਸਜ਼ਾ ਮਿਲੂਗੀ, ਬੱਚਾ ਡਰਦਾ ਇੱਥੇ, ਤੇ ਫਿਰ ਕੀ ਕਰਦਾ? ਉਹ ਕੁਛ ਨਾ ਕੁਛ ਰੂਲਸ ਜਿਹੜੇ ਆਪਣੀ ਆਗਿਆ ਕਰੇਗਾ, ਆਗਿਆਕਾਰੀ ਬਣ ਜਾਏਗਾ, ਕਿਉਂਕਿ ਬੱਚੇ ਡਰੇਗਾ ਨਾ ਕਿਸੇ ਚੀਜ਼ ਤੋਂ ਲੈ ਕੇ ਵੀ ਮੈਨੂੰ ਪਨਿਸ਼ਮੈਂਟ ਮਿਲੂਗੀ, ਆਗਿਆਕਾਰੀ ਬਣੇਗਾ। ਉਸੇ ਤਰ੍ਹਾਂ ਜਿਹੜੀ ਅਮਾਊਂਟ ਹੁੰਦੀ ਆ ਪਨਿਸ਼ਮੈਂਟ ਦੀ, ਪਨਿਸ਼ਮੈਂਟ ਦੀ ਜਿਹੜੀ ਸਜ਼ਾ ਦੀ ਜਿਹੜੀ ਰਕਮ ਹੁੰਦੀ ਹੈ ਜਾਂ ਕਹਿ ਸਕਦੇ ਹੋ ਕਿਵੇਂ ਕਿਸ ਤੇ ਨਿਰਭਰ ਕਰਦੀ ਹੈ, ਉਹਨੇ ਐਕਸ਼ਨ ਕੀ ਕੀਤਾ, ਸਭ ਤੋਂ ਵੱਡੀ ਗੱਲ ਆ, ਉਹਨੇ ਕੰਮ ਕੀ ਕੀਤਾ। ਜੇਕਰ ਮੰਨ ਲਓ ਘਰ ਦੇ ਵਿੱਚ ਟੀਵੀ ਸੀਗਾ, ਉਹ ਟੀਵੀ ਤੋੜਤਾ, ਬੱਚੇ ਨੂੰ ਜ਼ਿਆਦਾ ਪਨਿਸ਼ਮੈਂਟ ਮਿਲਣੀ ਆ। ਅਗਰ ਘਰ ਦੇ ਵਿੱਚ ਕੋਈ ਖਿਡੌਣਾ ਸੀ, ਖਿਡੌਣਾ ਤੋੜਿਆ ਤਾਂ ਬੱਚਾ ਜੀ ਬੱਚੇ ਨੂੰ ਘੱਟ ਸਜ਼ਾ ਮਿਲਣੀ ਆ। ਟੀਵੀ ਤੋੜਦਾ ਤਾਂ ਫਿਰ ਜ਼ਿਆਦਾ ਛਿੱਤਰ ਪੈਣੇ ਉਹਦੇ, ਤੇ ਜੇ ਕਢਾਉਣਾ ਤੋੜਿਆ ਤਾਂ ਉਹਦੇ ਘੱਟ ਹੋਊਗੀ। ਇਹਦੇ 'ਚ ਕੀ ਕਰ ਸਕਦੇ ਆ ਕਿ ਬੱਚਾ ਬੈਡ ਕੰਮ ਕੀਤਾ ਜਾਂ ਗੁੱਡ ਕੰਮ, ਮਤਲਬ ਬੈਡ ਹੀ ਕਹਾਂਗੇ, ਵੈਰੀ ਬੈਡ ਕੀਤਾ ਜਾਂ ਫਿਰ ਬੈਡ ਕੰਮ ਕੀਤਾ, ਦੋਨਾਂ ਵਿੱਚ ਫਰਕ ਹੈ। ਇੱਥੇ ਕਿ ਪਨਿਸ਼ਮੈਂਟ ਕਿਉਂ ਮਿਲਦੀ ਹੈ? ਕਿਉਂਕਿ ਆਪਾਂ ਮਾੜੇ ਕੰਮ ਕਰਦੇ ਹਾਂ, ਤੇ ਅਗਰ ਆਪਾਂ ਪਨਿਸ਼ਮੈਂਟ ਤੋਂ ਬਚਣ ਦੇ ਲਈ ਆਪਾਂ ਕੀ ਕਰਦੇ ਹਾਂ? ਉਹ ਉਹਨਾਂ ਦੀ ਆਗਿਆ ਕਰਦੇ ਜੋ ਵੀ ਆਪਾਂ ਨੂੰ ਆਰਡਰ ਮਿਲਦੇ ਨੇ, ਤਾਂ ਉਹਨੂੰ ਕੀ ਕਹਾਂਗੇ? ਓਬੀਡੈਂਸ, ਆਗਿਆਕਾਰੀ। ਜੋ ਵੀ ਆਪਾਂ ਨੂੰ ਆਰਡਰਸ ਮਿਲੇ ਨੇ ਜਾਂ ਫਿਰ ਆਪਾਂ ਨੂੰ ਕੋਈ ਵੀ ਕਿਹਾ ਵੀ ਇਹ ਕੰਮ ਨਹੀਂ ਕਰਨਾ, ਉਸਨੂੰ ਆਪਾਂ ਕੀ ਕਰਾਂਗੇ? ਉਹਨੂੰ ਅਸੈਪਟ ਕਰਾਂਗੇ ਤੇ ਉੱਤੇ ਅਮਲ ਕਰਾਂਗੇ, ਉਹਨੂੰ ਓਬੀਡੈਂਸ ਕਹਾਂਗੇ। ਇੱਥੇ ਤੁਹਾਨੂੰ ਸਮਝ ਲੱਗ ਗਿਆ ਹੋਣਾ, ਮੈਨੂੰ ਨਹੀਂ ਲੱਗਦਾ ਹੁਣ ਕੋਈ ਦਿੱਕਤ ਆਵੇਗੀ। ਜਿਵੇਂ ਸਕੂਲ ਦੇ ਵਿੱਚ ਬੱਚੇ ਨੂੰ ਬੋਲਿਆ ਗਿਆ ਕਿ ਵੀ ਤੂੰ ਕਿਸੇ ਨਾਲ ਬੋਲਣਾ ਨਹੀਂ, ਚੁੱਪ ਕਰਕੇ ਆਪਣਾ ਪੜ੍ਹ, ਪਰ ਪੜ੍ਹ ਨਹੀਂ ਰਿਹਾ ਬੱਚਾ, ਇੱਕ ਦੂਜੇ ਨਾਲ ਲੜ ਰਿਹਾ, ਮਤਲਬ ਕਿ ਆਗਿਆ ਦਾ ਪਾਲਣ ਨਹੀਂ ਕਰ ਰਿਹਾ ਨਾ, ਇਸ ਕਰਕੇ ਉਹਨੂੰ ਪਨਿਸ਼ਮੈਂਟ ਮਿਲ ਰਹੀ ਹੈ, ਤੇ ਅਧਿਆਪਕ ਇਸ ਨੂੰ ਕੁੱਟ ਰਿਹਾ ਹੈ, ਇੱਥੇ ਕੀ ਪਨਿਸ਼ ਦਿੱਤਾ ਹੋਇਆ। ਉਸ ਤੋਂ ਬਾਅਦ ਘਰ ਦੇ ਵਿੱਚ ਇੱਕ ਕੁੜੀ ਹੈ, ਮਤਲਬ ਇਹ ਗਰਲ ਹੈ, ਤਾਂ ਉਹ ਉਹਨੂੰ ਕਿਹਾ ਸੀ ਵੀ ਤੂੰ ਇਹ ਇੱਥੇ ਨਹੀਂ ਜਾਣਾ, ਤੂੰ ਘਰੇ ਬੈਠ ਕੇ ਖੇਡਣਾ ਆ, ਪਰ ਉਹ ਕੀ ਕਰਦੇ ਆ, ਉਹ ਖੇਡ ਕੇ ਖੇਡਣ ਚਲੀ ਜਾਂਦੀ, ਉਹਨੂੰ ਪਨਿਸ਼ਮੈਂਟ ਦਿੱਤੇ ਆ। ਇਸ ਤਰ੍ਹਾਂ ਉਹਦੇ ਵਿੱਚ ਫਿਰ ਦੇਖ ਲਓ ਤੁਸੀਂ, ਪੇਰੈਂਟਸ ਕੁੱਟ ਰਹੇ ਨੇ ਇੱਥੇ, ਉਹਨੂੰ ਪਨਿਸ਼ਮੈਂਟ ਮਿਲ ਰਹੀ ਆ, ਇੱਥੇ ਸਮਝ ਸਕਦੇ ਹੋ ਕਿਸ ਤਰ੍ਹਾਂ ਦੀ। ਬੱਚਾ ਆਪਣੇ ਡਰਦੇ ਕਰਕੇ ਬਹੁਤ ਸਾਰੀਆਂ ਚੀਜ਼ਾਂ ਕਰ ਲੈਂਦਾ। ਉਸ ਤੋਂ ਬਾਅਦ ਲੈਕਚਰ ਥੋੜ੍ਹਾ ਜਿਹਾ ਲੰਮਾ ਹੋ ਸਕਦਾ, ਪਰ ਬਹੁਤ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਇੰਸਟਰੂਮੈਂਟਲ ਓਰੀਟੇਸ਼ਨ ਦੀ ਗੱਲ ਕਰਦੇ ਆ, ਜਾਂ ਫਿਰ ਮੈਂ ਇੱਥੇ ਕਹਿ ਸਕਦੇ ਮਿਊਚੁਅਲ ਐਕਸਚੇਂਜ ਦੀ ਗੱਲ ਕਰਦੇ ਆ। ਹੁਣ ਮਿਊਚੁਅਲ ਦਾ ਕੀ ਆ? ਇੱਥੇ ਬੱਚੇ ਨੂੰ ਕੀ ਹੁੰਦਾ? ਦੇਖੋ, ਇੱਕ ਤਾਂ ਪਨਿਸ਼ਮੈਂਟ ਕਰਕੇ ਬੱਚਾ ਕੋਈ ਕੰਮ ਕਰਦਾ ਆ, ਇਹ ਤੁਸੀਂ ਅਕਸਰ ਸਤਿੰਦਰ ਸਰਤਾਜ ਦਾ ਗਾਣਾ ਸੀਗਾ, ਉਹਦੇ ਵਿੱਚ ਕੰਮ ਦੀ ਗੱਲ ਕੀਤੀ ਆ, ਬੰਦਾ ਡੰਡੇ ਨਾਲ ਕਰ ਸਕਦਾ, ਪਿਆਰ ਨਾਲ ਕਰ ਸਕਦਾ, ਕਿਸੇ ਮਜਬੂਰੀ ਨਾਲ ਕਰ ਸਕਦਾ, ਇਸ ਤਰ੍ਹਾਂ। ਉਹੀ ਇੱਥੇ ਗੱਲ ਕਹਿ ਰਹੇ ਹੋ ਕਿ ਪਨਿਸ਼ਮੈਂਟ ਕਰਕੇ ਕੋਈ ਕੰਮ ਕਰ ਰਿਹਾ, ਗੱਲਾਂ ਮੰਨ ਰਿਹਾ। ਉਸ ਤੋਂ ਬਾਅਦ ਕੀ ਆ, ਇੱਥੇ ਆਉਂਦੇ ਹੋਏ ਬੱਚੇ ਦੀ ਉਮਰ ਦੇ ਵਿੱਚ ਇੱਥੇ ਆਉਂਦੇ ਹੋਏ ਇੰਸਟਰੂਮੈਂਟਲ ਦੀ ਗੱਲ ਕਰਦੇ ਆ, ਇਸ 'ਚ ਰਿਵਾਰਡ ਦੀ ਲੋੜ ਪੈਂਦੀ ਹੈ। ਬੱਚਾ ਸੋਚਦਾ ਵੀ ਮੈਂ ਆਹ ਕੰਮ ਕਰ ਰਿਹਾ ਤਾਂ ਮੈਨੂੰ ਇਹ ਰਿਵਾਰਡ ਮਿਲਣਾ ਚਾਹੀਦਾ, ਇਨਾਮ ਮਿਲਣਾ ਚਾਹੀਦਾ। ਮੰਨ ਲਓ ਕਿ ਬੱਚਾ ਕਹਿ ਰਿਹਾ ਜੇਕਰ ਕੋਈ ਕੰਮ ਕੀਤਾ ਉਸਦੇ ਬਦਲੇ ਉਹਨੂੰ ਵੀ ਮਿਲੇ, ਜਿਵੇਂ ਕਿ ਇੱਥੇ ਕਹਿ ਰਿਹਾ ਸਟੈਚ ਮਾਈ ਬੈਕ, ਸਕਰੈਚ ਮਾਈ ਬੈਕ, ਆਈ ਵਿਲ ਸਕਰੈਚ ਯੂਅਰ ਮੈਂਟੈਲਿਟੀ। ਹਾਂਜੀ, ਜੇਕਰ ਤੂੰ ਮੇਰੀ ਪਿੱਠ ਖੁਰਚੇਗਾ ਤੇ ਮੈਂ ਤੇਰੀ ਮਾਨਸਿਕਤਾ ਨੂੰ ਖੁਰਚਾਂਗਾ, ਮਤਲਬ ਕਿ ਮੈਂ ਸੁਧਾਰਾਂਗਾ, ਇਸ ਤਰ੍ਹਾਂ ਹੀ ਕਹਿ ਰਿਹਾ ਨਾ। ਉਸ ਤੋਂ ਬਾਅਦ ਬੱਚਾ ਜੋ ਵੀ ਕੰਮ ਕਰਦਾ ਉਸਦੇ ਬਦਲੇ ਮਾਪਿਆਂ ਤੋਂ ਕੁਛ
ਕੋਈ ਕੰਮ ਕਰ ਰਿਹਾ, ਮਤਲਬ ਕੰਮ ਕਿਹਾ ਵੀ ਘਰ ਦੀ ਸਾਫ਼ ਸਫਾਈ ਕਰ ਲਈ, ਬੱਚੇ ਨੂੰ ਕਹਿਤਾ, ਜਾਂ ਕਿਸੇ ਨੂੰ ਕਹਿਤਾ ਵੀ ਆਹ ਕੰਮ ਕਰਕੇ ਆ, ਸ਼ੋਪ ਤੇ ਜਾ ਕੇ ਆ, ਤੂੰ ਆਹ ਲੈ ਕੇ ਆ, ਬੱਚਾ ਸੋਚੇਗਾ ਜੇ ਮੈਂ ਕੋਈ ਵੀ ਕੰਮ ਕਰ ਰਿਹਾ ਨਾ ਉਸਦੇ ਬਦਲੇ ਮੈਨੂੰ ਮਿਲਣਾ ਚਾਹੀਦਾ, ਕੀ ਮਿਲਣਾ ਚਾਹੀਦਾ, ਕੁਛ ਵੀ ਮਿਲਣਾ ਚਾਹੀਦਾ ਜੋ ਉਹ ਪਸੰਦ ਕਰਦਾ ਹੋਵੇ। ਤਾਂ ਬੱਚਾ ਇਹ ਪੁੱਛੇਗਾ ਵੀ ਮੇਰੇ ਲਈ ਕੀ ਹੈ, ਇੱਥੇ ਕੀ ਕਹਿ ਰਿਹਾ ਵੀ ਅਗਰ ਮੈਂ ਇਹ ਕੰਮ ਕਰ ਰਿਹਾ ਤਾਂ ਮੈਨੂੰ ਕੀ ਮਿਲੂ ਇਹਦੇ ਵਿੱਚ, ਸਭ ਤੋਂ ਵੱਡਾ ਸਵਾਲ ਹੀ ਇਹ ਰਹਿੰਦਾ ਬੱਚੇ ਦਾ, ਜੇਕਰ ਮੈਂ ਆਹ ਕੰਮ ਕਰਦਾ ਤਾਂ ਮੈਨੂੰ ਕੀ ਮਿਲੂਗਾ। ਜਦੋਂ ਮੈਂ ਵੀ ਚਲੋ ਛੋਟਾ ਸੀ ਉਦੋਂ ਇਸ ਚੀਜ਼ਾਂ ਦੇਖਣ ਨੂੰ ਮਿਲੀਆਂ। ਤਾਂ ਅਗਰ ਕਿਸੇ ਬੱਚੇ ਨੂੰ ਆਪਾਂ ਕੰਮ ਭੇਜਿਆ ਤਾਂ ਉਸਨੂੰ ਮਾਪੇ ਕੀ ਕਹਿੰਦੇ, ਮੈਂ ਤੈਨੂੰ ਚੋਕਲੇਟ ਦੇਵਾਂਗਾ, ਤੈਨੂੰ ਕੁਛ ਪਾਕਟ ਮਨੀ ਦੇ ਦੂੰਗਾ, ਜਾਂ ਕੋਈ ਖਿਡੌਣਾ ਲਿਆ ਕੇ ਦੇ ਦਾਂਗੇ ਜੇਕਰ ਤੂੰ ਆ ਪੜਿਆ, ਜੇਕਰ ਤੇਰਾ ਰਿਜ਼ਲਟ ਵਧੀਆ ਆਇਆ। ਇੱਥੇ ਕੀ, ਜੇਕਰ ਤੇਰਾ ਰਿਜ਼ਲਟ ਆਇਆ ਤੈਨੂੰ ਮੈਂ ਇਸ ਵਾਰ ਕੀ ਲੈ ਦੂੰ, ਸਾਈਕਲ ਲੈ ਦੂੰਗਾ, ਤੈਨੂੰ ਫੋਨ ਮੋਬਾਈਲ ਫੋਨ ਲੈ ਦੂੰਗਾ। ਇਸ ਤਰ੍ਹਾਂ ਬੱਚੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਆਪਣਾ ਕੰਮ ਕਰਦੇ ਨੇ, ਕੋਈ ਆਗਿਆ ਮੰਨਦੇ ਨੇ। ਇੱਥੇ ਕੀ ਆ, ਇੰਸਟਰੂਮੈਂਟਲ ਜਾਂ ਫਿਰ ਮਿਊਚੁਅਲ ਐਕਸਚੇਂਜ ਦੀ ਗੱਲ ਕੀਤੀ ਗਈ ਹੈ ਕਿ ਮੈਨੂੰ ਰਿਵਾਰਡ ਮਿਲਣਾ ਚਾਹੀਦਾ ਜੋ ਵੀ ਮੈਂ ਕਰ ਰਿਹਾ। ਅਗਰ ਕੋਈ ਕੰਮ ਹੈ ਜਾਂ ਕੋਈ ਉਹਦਾ ਆਰਡਰ ਮੰਨਣਾ, ਰੂਲਸ ਮੰਨਣੇ ਆ, ਉਹਦੇ ਪਿੱਛੇ ਉਹਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ। ਜਿਵੇਂ ਕਿ ਇੱਕ ਇੱਕ ਮਦਰ ਨੇ ਆਪਣੇ ਬੇਟੇ ਨੂੰ ਕਿਹਾ ਤੂੰ ਸ਼ੋਪ ਤੇ ਜਾ, ਸ਼ੋਪ ਤੋਂ ਕੁਛ ਸਮਾਨ ਲੈ ਕੇ ਆ। ਬੱਚਾ ਕੀ ਕਹੇਗਾ, ਨਹੀਂ ਮੈਂ ਸ਼ੋਪ ਤੇ ਜਾਵਾਂਗਾ ਜ਼ਰੂਰ, ਪਰ ਮੈਨੂੰ ਉਸਦੇ ਬਦਲੇ ਕੀ ਮਿਲੇਗਾ। ਫਿਰ ਬੱਚਾ ਆਪਣੀ ਮਨਪਸੰਦ ਦੀ ਚੀਜ਼ ਲੈ ਕੇ ਆ ਰਿਹਾ ਇੱਥੇ, ਕੀ ਆ ਆਪਣੇ ਮਨਪਸੰਦ ਦੀ, ਜਿਵੇਂ ਕਿ ਚੋਕਲੇਟ ਹੋ ਗਿਆ ਉਹ ਲੈ ਕੇ ਆ ਰਿਹਾ, ਕੋਈ ਖਿਡੌਣਾ ਹੋ ਗਿਆ ਉਹ ਲੈ ਕੇ ਆਉਣ ਦੀ ਕੋਸ਼ਿਸ਼ ਕਰੇਗਾ ਇੱਥੇ ਸ਼ੋਪ ਦੇ ਵਿੱਚ ਆਇਆ ਆਪਣੇ ਆਪ, ਤਾਂ ਉਹ ਆਪਣੀ ਮਨਮਰਜ਼ੀ ਦੀ ਚੀਜ਼ ਲੈਣ ਦੀ ਕੋਸ਼ਿਸ਼ ਕਰੇਗਾ। ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਿਆ। ਹੁਣ ਦੂਸਰੀ ਸਟੇਜ ਆਪਣੀ, ਸੋਰੀ ਲੈਵਲ ਆ, ਪੱਧਰ ਹੈ, ਉਹ ਹੈ ਕਨਵੈਨਸ਼ਨਲ, ਜਿੱਥੇ ਮੋਰਲ ਰਿਲੀਜ਼ਮ ਦੀ ਗੱਲ ਕਰਦੇ ਹਾਂ, ਜਿੱਥੇ ਕਿ ਨੈਤਿਕ, ਜਿਹੜੀ ਕਿ ਅਸਲ ਦੇ ਵਿੱਚ ਨੈਤਿਕਤਾ ਦਾ ਮਤਲਬ ਕੀ ਹੈ, ਇੱਥੇ ਆ ਕੇ ਬੱਚੇ ਨੂੰ ਪਤਾ ਲੱਗ ਜਾਂਦਾ। ਹੁਣ ਇੱਥੇ ਕੀ ਗੱਲ ਕਰਦੇ ਆ, ਐਟ ਦਾ ਲੈਵਲ, ਇੱਥੇ ਇਸ ਲੈਵਲ ਤੇ ਆ ਕੇ ਬੱਚੇ ਦਾ, ਜਿਹੜਾ ਕਨਵੈਨਸ਼ਨ ਲੈਵਲ ਤੇ ਆ ਕੇ ਬੱਚੇ ਦੀ ਜਿਹੜੀ ਸੈਂਸ ਹੁੰਦੀ ਆ ਉਹ ਕੀ ਹੋ ਜਾਂਦੀ ਆ, ਪਰਸਨਲ ਤੌਰ ਤੇ ਸੋਚਣ ਲੱਗ ਜਾਂਦਾ, ਤੇ ਸੋਸਾਇਟੀ ਦੇ ਅਕੋਰਡਿੰਗ ਸੋਚਣ ਲੱਗ ਜਾਂਦਾ, ਸੋਸਾਇਟੀ ਦੇ ਵਿੱਚ ਰਿਲੇਸ਼ਨ ਰਹਿੰਦੇ ਨੇ। ਹੁਣ ਦੇਖੋ ਨੈਤਿਕ, ਜਿਹੜੀ ਨੈਤਿਕਤਾ ਦੀ ਭਾਵਨਾ ਹੁੰਦੀ ਆ ਉਹ ਨਿੱਜੀ ਹੋ ਜਾਂਦੀ ਆ, ਆਪਣੇ ਲਈ ਹੋ ਜਾਂਦੀ ਆ ਤੇ ਸਮਾਜ ਲਈ ਹੋ ਜਾਂਦੀ ਆ। ਹੁਣ ਆਪਾਂ ਇਸ ਨੂੰ ਡਿਟੇਲ ਦੇ ਨਾਲ ਪੜਾਂਗੇ, ਇਹਨੂੰ ਹੀ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਇਹਨੂੰ ਜਦੋਂ ਸਟੇਜਾਂ ਪੜਾਂਗੇ ਨਾ ਕਿ ਇਹਦੀਆਂ ਸਟੇਜਸ, ਤਾਂ ਤੀਸਰੀ ਇਹ ਆ ਤੇ ਚੌਥੀ ਸੋਸਾਇਟੀ ਦੇ ਅਕੋਰਡਿੰਗ ਆ, ਬਸ ਇਹਨੂੰ ਸਮਝ ਲਿਓ, ਉਸ ਤੋਂ ਬਾਅਦ ਕੁਛ ਨਹੀਂ ਹੈ। ਉਸ ਤੋਂ ਬਾਅਦ ਕੀ ਆ, ਜੋ ਵੀ ਅਥਾਰਟੀ ਚਾਈਲਡ ਕੀ ਕਰਦਾ, ਕੰਟਰੀ ਨੂੰ ਅਸੈਪਟ ਕਰ ਲੈਂਦਾ ਅਥਾਰਟੀ ਫਿਗਰਸ ਨੂੰ, ਹਾਂਜੀ ਜੋ ਵੀ ਅਥਾਰਟੀ ਉਸਨੂੰ ਅੰਕੜੇ ਸਮਝਾਉਂਦੀ ਆ, ਕੋਈ ਵੀ ਨਿਯਮ ਆ ਤਾਂ ਉਸਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦਾ ਬੱਚਾ। ਉਸ ਤੋਂ ਬਾਅਦ ਸੋਚਦਾ ਜੇਕਰ ਮੈਂ ਇਹ ਚੀਜ਼ ਫੋਲੋ ਕਰਨੀ ਚਾਹੀਦੀ, ਜੇ ਨਹੀਂ ਕਰਦਾ ਯਾਰ ਬਹੁਤ ਜ਼ਿਆਦਾ ਬੈਡ ਇਫੈਕਟ ਪੈਂਦਾ, ਇਹ ਕਰਨੀ ਚਾਹੀਦੀ ਆ, ਸਭ ਨੂੰ ਕਰਨੀ ਚਾਹੀਦੀ। ਬੱਚਾ ਇਹ ਸੋਚਦਾ ਕਿ ਸਮਾਜਿਕ ਤੌਰ ਤੇ ਉਹ ਵਿਵਸਥਾ ਨੂੰ ਯਕੀਨੀ ਬਣਾਉਣ ਦੇ ਲਈ ਮਹੱਤਵਪੂਰਨ ਕੰਮ ਕਰਨ ਦੀ ਕੋਸ਼ਿਸ਼ ਕਰਦਾ ਕਿ ਜੋ ਰਿਲੇਸ਼ਨ ਨੇ ਸੋਸਾਇਟੀ ਦੇ, ਪਰਸਨਲ ਰਿਲੇਸ਼ਨ ਨੇ, ਉਹ ਕਾਇਮ ਰਹਿ ਸਕਣ। ਇਸ ਕਰਕੇ ਉਹ ਬਹੁਤ ਸਾਰੀਆਂ ਚੀਜ਼ਾਂ ਅਕਸੈਪਟ ਕਰ ਲੈਂਦਾ, ਕੋਈ ਕੰਮ ਹੈ ਸੋਸਾਇਟੀ ਦੇ ਵਿੱਚ ਉਹ ਅਕਸੈਪਟ ਕਰੇਗਾ। ਹੁਣ ਆਪਾਂ ਡਿਟੇਲ ਦੇ ਨਾਲ ਪੜਾਂਗੇ। ਇੱਥੇ ਕੀ ਆ, ਬੱਚਾ ਰੂਲਸ ਜਿਹੜੇ ਨੇ ਰਿਜਿਡ ਡੂਰਿੰਗ ਦਾ ਲੈਵਲ, ਹਾਂਜੀ ਇੱਥੇ ਕੀ ਆ, ਥੋੜੇ ਜਿਹੇ ਸਖਤ ਦੇਖਣ ਨੂੰ ਮਿਲਦੇ ਨੇ, ਜੋ ਵੀ ਇੱਥੇ ਕਾਨੂੰਨ ਨੇ ਜੋ ਗੱਲਾਂ ਨੇ ਉਹ ਸਖਤ ਦੇਖਣ ਨੂੰ ਮਿਲਦੀ ਆ, ਪਰ ਇੱਥੇ ਬੱਚਾ ਕੀ ਆ ਉਸਦੀ ਆਗਿਆ ਕਰੇਗਾ, ਆਗਿਆ ਦਾ ਪਾਲਣ ਜ਼ਰੂਰ ਕਰੇਗਾ, ਉਸਨੂੰ ਜੋ ਵੀ ਰੂਲਸ ਨੇ ਉਸਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰੇਗਾ। ਕਨਵੈਨਸ਼ਨਲ ਦੇ ਵਿੱਚ ਇਹ ਚੀਜ਼ ਕਹੀ ਗਈ ਆ, ਕਿਉਂਕਿ ਇੱਥੇ ਉਹਦੀ ਮਾਨਸਿਕਤਾ ਵੱਧ ਚੁੱਕੀ ਆ, ਉਹ ਜਿਹੜਾ ਪਰਸਨਲ ਤੌਰ ਤੇ ਆਪਣੇ ਨਿੱਜੀ ਦੇ ਲਈ ਤੇ ਸੋਸਾਇਟੀ ਦੇ ਲਈ ਸੋਚਣ ਲੱਗ ਜਾਂਦਾ। ਹੁਣ ਆਪਾਂ ਡਿਟੇਲ ਦੇ ਨਾਲ ਪੜ੍ਹਦੇ ਹਾਂ, ਨਿੱਜੀ ਕਿਵੇਂ ਸੋਚਦਾ। ਹੁਣ ਇਹ ਦੇਖੋ ਨਿੱਜੀ ਕੀ ਆ, ਜੋ ਕੰਮ ਕਰ ਰਿਹਾ ਉਸਨੂੰ ਇਹ ਲੱਗ ਗਿਆ ਵੀ ਜੋ ਕੰਮ ਕਰ ਰਿਹਾ ਉਸਦੇ ਲਈ ਉਹ ਚੰਗਾ ਕੰਮ ਹੈ, ਤਾਂ ਉਹਨੂੰ ਸੋਸਾਇਟੀ ਕੀ ਕਰੇਗੀ, ਉਹ ਉਹਨੂੰ ਗੁੱਡ ਦੇਵੇਗੀ ਯਾਰ ਤੂੰ ਬਹੁਤ ਵਧੀਆ ਕੰਮ ਕਰ ਰਿਹਾ। ਤੇ ਉਹਨੂੰ ਅਗਰ ਕੋਈ ਕੁੜੀ ਹੈ ਮੰਨ ਲਓ ਕਿ ਵਧੀਆ ਪੜ੍ਹਦੀ ਹੈ, ਵਧੀਆ ਨੰਬਰ ਲੈ ਕੇ ਆਉਂਦੀ ਹੈ, ਤਾਂ ਉਹ ਕੀ ਕਹੇਗਾ ਵੀ ਹਾਂ ਤੂੰ ਵਧੀਆ ਪੜ੍ਹਦਾ, ਨਾਈਸ ਗਰਲ, ਹਨਾ। ਇਹ ਕੀ ਗੁੱਡ ਬੋਆਏ ਐਂਡ ਨਾਈਸ ਓਰੀਟੇਸ਼ਨ ਦੀ ਗੱਲ ਕਰ ਰਿਹਾ, ਚੰਗਾ ਤੇ ਮਾੜੇ ਦੀ ਇੱਥੇ ਗੱਲਬਾਤ ਕਰ ਰਿਹਾ। ਜਿਵੇਂ ਬੱਚਾ ਪਰਸਨਲ ਤੌਰ ਤੇ ਗੱਲ ਕਰ ਲਈਏ, ਸਟੇਜ 3 ਦੇ ਵਿੱਚ ਇਹੀ ਕੀਤਾ ਜਾਂਦਾ ਕਿ ਬੱਚਾ ਦੀ ਜੋ ਮਨਜ਼ੂਰੀ ਚਾਹੁੰਦੇ ਨੇ ਉਹ ਨਾ ਮਨਜ਼ੂਰੀ ਤੋਂ ਬਚਣ ਦੇ ਤਰੀਕੇ ਲੱਭ ਲੈਂਦਾ ਹੈ ਤੇ ਉਹਦਾ ਕੰਮ ਕਰਦਾ ਹੈ। ਜਿਵੇਂ ਕਿ ਉਹ ਕੋਈ ਵੀ ਅਪਰੂਵਲ ਚੀਜ਼ ਹੈ, ਮੰਨ ਲਓ ਕਿ ਬੱਚਾ ਹੈ ਇੱਕ, ਉਹ ਕੀ ਕਰਦਾ ਹੈ ਆਪਣੇ ਕੋਈ ਕੰਮ ਕਰ ਲੈਂਦਾ ਹੈ, ਮੰਨ ਲਓ ਰਿਜ਼ਲਟ ਉਹਦਾ ਬਹੁਤ ਵਧੀਆ ਆਇਆ, ਕੀ ਹੋ ਗਿਆ ਰਿਜ਼ਲਟ ਬਹੁਤ ਵਧੀਆ ਹੈ, ਤਾਂ ਘਰ ਵਾਲੇ ਸਾਰੇ ਪਰਿਵਾਰ ਉਸਨੂੰ ਗੁੱਡ ਦੇਵੇਗਾ ਨਾ। ਬਹੁਤ ਸਾਰੇ ਜਦੋਂ ਘਰ ਦੇ ਵਿੱਚ ਕਿਸੇ ਦਾ ਰਿਜ਼ਲਟ ਆਉਂਦਾ ਤਾਂ ਫਸਟ ਆਉਂਦਾ ਉਹ, ਤਾਂ ਘਰ ਵਾਲੇ ਕੀ ਕਰਦੇ ਆ, ਲੱਡੂ ਵੰਡਦੇ ਆ ਜਾਂ ਖੁਸ਼ੀ ਮਨਾਉਂਦੇ ਆ ਜਾਂ ਕੋਈ ਮਿੱਠਾ ਵੰਡ ਦਿੰਦੇ ਨੇ, ਖੁਸ਼ੀ ਮਨਾਉਂਦੇ ਆ ਨਾ। ਇਸ ਕਰਕੇ ਫਿਰ ਉਹਨੂੰ ਕਹਿਣ ਦਾ ਵੈਰੀ ਗੁੱਡ ਬੇਟਾ, ਵੈਰੀ ਗੁੱਡ, ਤੂੰ ਬਹੁਤ ਵਧੀਆ ਕੰਮ ਕੀਤਾ। ਜੇ ਕੁੜੀ ਵਧੀਆ ਨੰਬਰ ਲਈ ਤਾਂ ਉਹਨੂੰ ਕਹਿਣਗੇ ਵੈਰੀ ਨਾਈਸ ਬੇਟਾ, ਤੂੰ ਬਹੁਤ ਵਧੀਆ ਕੰਮ ਕੀਤਾ। ਇਹੀ ਚੀਜ਼ਾਂ ਕਿ ਬੱਚੇ ਇੱਥੇ ਨਾ ਰਿਵਾਰਡਸ ਦੀ ਥਾਂ ਤੇ ਹੁਣ ਥੋੜਾ ਜਿਹਾ ਉਹ ਉਤਸ਼ਾਹ ਭਾਲਦੇ ਨੇ, ਇੱਥੇ ਕਿ ਉਤਸ਼ਾਹ ਮੋਟੀਵੇਸ਼ਨ ਮਿਲਦੀ ਆ, ਜੋ ਉਹ ਕੰਮ ਕਰ ਰਹੇ ਨੇ ਉਹਦੀ ਥਾਂ ਤੇ ਉਹਨੂੰ ਰਿਵਾਰਡਸ ਨਹੀਂ ਚਾਹੀਦੇ। ਹੁਣ ਉਹਨਾਂ ਨੂੰ ਕੀ ਆ, ਇੱਕ ਸੋਸਾਇਟੀ ਦੇ ਵਿੱਚ ਰਹਿਣ ਦੇ ਲਈ ਉਹਨਾਂ ਨੂੰ ਪਹਿਚਾਣ ਚਾਹੀਦੀ ਆ, ਉਹਨਾਂ ਨੂੰ ਮੋਟੀਵੇਸ਼ਨ ਚਾਹੀਦੀ ਆ, ਇੱਥੇ ਸਮਝ ਲਓ। ਕਿਉਂਕਿ
ਗੁੱਡ ਬੋਏ ਜਾਂ ਨਾਈਸ ਗਰਲ ਉਹਦੀ ਕਵਾਂਗੇ ਜਦੋਂ ਉਹਨੇ ਚੰਗਾ ਕੰਮ ਕਰਤਾ ਹੋਇਆ। ਤੇ ਕਿਉਂ ਚਾਹੀਦਾ ਹੈ? ਇੱਕ ਮੋਟੀਵੇਸ਼ਨ ਦੇਣ ਦੇ ਲਈ, ਇੱਕ ਪੋਟੈਂਸ਼ੀਅਲ ਬੱਚੇ ਨੂੰ ਦੇਣ ਦੇ ਲਈ। ਹੁਣ ਉਹਨੇ ਇਹੀ ਗੱਲ ਕੀ ਹੈ ਕੋਲਵਰਕ ਨੇ, ਇਹੀ ਸਟੇਜ ਆ ਕਿ ਪਰਸਨਲ ਤੌਰ ਤੇ ਸੋਚਣ ਲੱਗ ਜਾਂਦਾ ਬੱਚਾ, ਸੋਚਦਾ ਮੈਨੂੰ ਗੁੱਡ ਮਿਲਣੀ ਚਾਹੀਦੀ ਆ, ਮੈਨੂੰ ਨਾਈਸ ਗਰਲ ਮਿਲਣਾ ਚਾਹੀਦਾ। ਹਾਂਜੀ, ਉਸ ਤੋਂ ਬਾਅਦ ਕੀ ਹੈ ਕਿ ਇਹ ਮੁਲਾਂਕਣ ਪ੍ਰਾਪਤ ਕਰਨ ਲਈ ਲੋਕਾਂ ਨੂੰ ਚੰਗਾ ਵਿਵਹਾਰ ਦਿਖਾਉਣ ਦਾ ਕੇਂਦਰਿਤ ਹੋ ਜਾਂਦਾ। ਦੇਖੋ ਇਹ ਕੀ ਸੋਚਦਾ ਬੱਚਾ, ਅਗਰ ਚੰਗਾ ਵਿਵਹਾਰ ਦਿਖਾਏਗਾ ਤਾਂ ਫਿਰ ਉਹਨੂੰ ਚੰਗਾ ਗੁੱਡ ਮਿਲੇਗਾ, ਨਾਈਸ ਮਿਲੇਗਾ। ਜਿਵੇਂ ਪਹਿਲੇ ਦੱਸ ਚੁੱਕੇ ਹਾਂ, ਇਹਦੇ ਵਿੱਚ ਇਹੀ ਆ ਕਿ ਚੰਗਾ ਰਿਜ਼ਲਟ ਤੁਸੀਂ ਸ਼ੋ ਕਰੋਗੇ ਤਾਂ ਜਿਹੜੀ ਸੋਸਾਇਟੀ ਹੈ ਤੁਹਾਨੂੰ ਚੰਗਾ ਆਖੇਗੀ। ਇਸੇ ਤਰ੍ਹਾਂ ਹੀ ਉਸ ਤੋਂ ਫੋਰਥ ਆਪਣੀ ਸਟੇਜ ਆ ਜਿਹੜਾ ਥੋੜ੍ਹਾ ਜਿਹਾ ਧਿਆਨ ਦੇਖਣ ਵਾਲੀ ਆ, ਕਿਉਂਕਿ ਆਪਾਂ ਪਰਸਨਲ ਦੀ ਗੱਲ ਕਰ ਚੁੱਕੇ। ਹੁਣ ਸੋਸਾਇਟੀ ਦੇ ਅਕੋਰਡਿੰਗ ਦੇਖ ਲਈਏ, ਸੋਸਾਇਟੀ ਦੇ ਅਕੋਰਡਿੰਗ ਕੀ ਬੱਚਾ ਸੋਚਦਾ ਹੈ, ਤਾਂ ਇਹ ਹੈ ਲਾਅ ਐਂਡ ਆਰਡਰ ਓਰੀਟੇਸ਼ਨ। ਹਾਂਜੀ, ਮੋਰਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ, ਮੋਰਲ ਦੀ, ਤਾਂ ਇਹਦੇ ਵਿੱਚ ਕਿਸ ਤਰ੍ਹਾਂ ਉਸ ਲਾਅ ਤੇ ਆਰਡਰ ਜੋ ਨੇ ਉਸਦੀ ਓਰੀਟੇਸ਼ਨ ਦੀ, ਕਾਨੂੰਨ ਤੇ ਵਿਵਸਥਾ ਦੀ ਗੱਲ ਕਰ ਰਹੇ ਹਾਂ। ਚੌਥੀ ਸਟੇਜ ਦੇ ਵਿੱਚ ਕੀ ਹੈ, ਬੱਚਾ ਬਲਾਈਂਡਲੀ ਅਸੈਪਟ ਕਰੇਗਾ ਜੋ ਵੀ ਰੂਲ ਨੇ, ਬਿਕੋਜ਼ ਉਹ ਸੋਚਦਾ ਕਿ ਜੋ ਉਹਦੀ ਟ੍ਰੇਨਿੰਗ ਹੁੰਦੀ ਹੈ ਫੰਕਸ਼ਨਲ ਆਫ ਸੋਸਾਇਟੀ, ਜੋ ਵੀ ਫੰਕਸ਼ਨ ਰਹਿੰਦੇ ਨੇ ਉਸਨੂੰ ਸਹੀ ਚੱਲਣ ਦੇ ਵਿੱਚ ਮਦਦ ਕਰੇ, ਮੁੱਖ ਬਣਾਉਣ ਦੇ ਵਿੱਚ ਉਹ ਮਹੱਤਤਾ ਰੱਖਦਾ ਹੈ, ਅੰਨੇਵਾਹ ਨਿਯਮਾਂ ਨੂੰ ਸਵੀਕਾਰ ਕਰਦਾ ਹੈ। ਆਪਾਂ ਦੇਖਦੇ ਹਾਂ ਕਿ ਆ ਸੋਸਾਇਟੀ ਦੇ ਵਿੱਚ ਵਰਤਣਾ ਵੀ ਚਾਹੀਦਾ ਕਿ ਆਪਾਂ ਨੂੰ ਸਾਰੇ ਹੀ ਰੂਲਸ ਰੈਗੂਲੇਸ਼ਨ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਉਸਨੂੰ ਫੋਲੋ ਕਰਨਾ ਚਾਹੀਦਾ। ਕੋਈ ਆਪਾਂ ਕਹਿ ਸਕਦੇ ਹਾਂ ਕਿ 18 ਸਾਲ ਤੋਂ ਛੋਟੇ ਬੱਚੇ ਨੂੰ ਜਿਹੜੇ ਕਿ ਮੋਟਰ ਬਾਈਕ ਨਹੀਂ ਸਿਖਾਉਣੀ ਚਾਹੀਦੀ ਜਾਂ ਨਹੀਂ ਚਲਾਉਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ, ਇਹ ਵੀ ਕੋਈ ਨਾ ਕੋਈ ਇਹਦੇ ਅੰਦਰ ਰੀਜ਼ਨ ਹੁੰਦਾ। ਇਸੇ ਤਰ੍ਹਾਂ ਹੀ ਕਿ ਬੱਚੇ ਨੂੰ ਚਾਹੇ ਉਹ ਵੱਡਾ ਚਾਹੇ ਛੋਟਾ, ਉਹਨੂੰ ਲਾਅ ਐਂਡ ਆਰਡਰ ਓਰੀਟੇਸ਼ਨ ਦੇ ਉੱਪਰ ਧਿਆਨ ਦੇਣਾ ਚਾਹੀਦਾ ਹੈ। ਉਸੇ ਤਰ੍ਹਾਂ ਹੀ ਨਿਯਮਾਂ ਨੂੰ ਹਰ ਕਿਸੇ ਲਈ ਇੱਕੋ ਜਿਹਾ ਸਮਝਦਾ ਹੈ। ਇੱਥੇ ਇਹ ਸਟੇਜ ਦੇ ਵਿੱਚ ਆ ਕੇ ਕੀ ਸੋਚਦਾ, ਲਾਅ ਤੇ ਆਰਡਰ ਨੇ ਸਾਰਿਆਂ ਲਈ ਸਮਾਨ ਨੇ, ਇਕੁਅਲ ਨੇ, ਸੇਮ ਫਾਰ ਐਵਰੀਵਨ। ਉਸ ਤੋਂ ਬਾਅਦ ਕੀ ਹੈ, ਇਹ ਸਾਰਿਆਂ ਨੂੰ ਓਬੇ ਕਰਨਾ ਚਾਹੀਦਾ, ਜਿਹੜੇ ਕਿ ਓਬੇਇੰਗ ਰੂਲਸ, ਜਿਹੜੇ ਕਿ ਆਪਾਂ ਨੂੰ ਰੂਲਸ ਦੱਸੇ ਗਏ ਨੇ ਜਾਂ ਆਪਾਂ ਦੇਖਦੇ ਹਾਂ ਆਪਣੇ ਆਸੇ ਪਾਸੇ ਸੋਸਾਇਟੀ ਦੇ ਵਿੱਚ, ਉਹ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ, ਉਹ ਇੰਪੋਰਟੈਂਟ ਨੇ। ਅਗਰ ਆਪਾਂ ਫੋਲੋ ਨਹੀਂ ਕਰਾਂਗੇ ਉਹਦਾ ਨੁਕਸਾਨ ਵੀ ਸੋਸਾਇਟੀ ਨੂੰ, ਮਨੁੱਖ ਨੂੰ ਭੁਗਤਣਾ ਪਏਗਾ। ਆਪਾਂ ਕਹਿੰਦੇ ਹਾਂ ਕਿ ਆਪਾਂ ਜੰਗਲਾਂ ਨੂੰ ਕੱਟ ਰਹੇ ਹਾਂ ਤਾਂ ਨਹੀਂ ਕੱਟਣੇ ਚਾਹੀਦੇ, ਬੱਚੇ ਕਹਿੰਦੇ ਨਹੀਂ ਕੱਟਣੇ ਚਾਹੀਦੇ। ਆਪਾਂ ਕਹਿੰਦੇ ਕਿਉਂ, ਕਿਉਂਕਿ ਆਪਣਾ ਨੁਕਸਾਨ ਹੋ ਰਿਹਾ, ਆਪਾਂ ਨੂੰ ਆਕਸੀਜਨ ਦੀ ਕਮੀ ਹੋ ਰਹੀ ਆ, ਕਾਰਬਨ ਡਾਈਆਕਸਾਈਡ ਵੱਧ ਰਹੀ ਹੈ ਦਿਨੋਂ ਦਿਨ। ਇਹੀ ਚੀਜ਼ਾਂ ਕਿ ਲਾਅ ਔਰ ਆਪਾਂ ਕਹਾਂਗੇ ਦਰਖਤ ਨਹੀਂ ਵੱਢਣੇ ਤਾਂ ਉਹ ਕੀ ਲਾਅ ਨੇ, ਤੇ ਉਹ ਲਾਅ ਕੀ ਕਰਤਾ, ਆਰਡਰ ਦੇਤਾ ਹੁਣ ਸਾਰਿਆਂ ਨੂੰ ਕਿ ਵੀ ਤੁਸੀਂ ਇਹ ਚੀਜ਼ ਨਹੀਂ ਕਰਨੀ। ਇਹੀ ਚੀਜ਼ ਉਹ ਕੋਲਵਰਗ ਕਹਿ ਰਹੇ ਕਿ ਮੋਰਲ ਜਿਹੜੀ ਉਹਦੀ ਵਿਕਾਸ ਹੋ ਜਾਂਦਾ, ਨੈਤਿਕਤਾ ਦਾ ਜਿਹੜਾ ਕਿ ਉਹਦਾ ਕੀ ਹੋ ਜਾਂਦਾ, ਵਿਕਾਸ ਹੋ ਜਾਂਦਾ। ਕਿਵੇਂ ਕਿ ਕਾਨੂੰਨ ਆਪਾਂ ਨੂੰ ਫੋਲੋ ਕਰਨੇ ਚਾਹੀਦੇ, ਅਲਾਓ ਕਰਨੇ ਚਾਹੀਦੇ, ਅਸੈਪਟ ਕਰਨੇ ਚਾਹੀਦੇ ਆ, ਤਾਂ ਉਹਨਾਂ ਨੂੰ ਫੋਲੋ ਵੀ ਕਰਨਾ ਚਾਹੀਦਾ ਹੈ, ਉਹਨਾਂ ਨੂੰ ਮੰਨਣਾ ਵੀ ਚਾਹੀਦਾ ਹੈ। ਇਹੀ ਚੀਜ਼ ਕੋਲਵਰਗ ਨੇ ਕਹੀ ਹੈ ਜਿਹੜੀ ਕਿ ਲਾਅ ਤੇ ਆਰਡਰ ਦੇ ਵਿੱਚ ਹੈ। ਜੇਕਰ ਆਪਾਂ ਲਾਅ ਤੇ ਆਰਡਰ ਨਹੀਂ ਮੰਨਾਂਗੇ, ਅਗਰ ਆਪਾਂ ਵਾਇਲੇਸ਼ਨ ਕਰਾਂਗੇ ਤਾਂ ਉਹਦੀ ਉਲੰਘਣਾ ਕਰਾਂਗੇ, ਤਾਂ ਉਹ ਆਪਣੀ ਡਿਊਟੀ ਆ, ਉਸਨੂੰ ਇੱਦਾਂ ਨਾ ਹੋਵੇ, ਪਰ ਆਪਾਂ ਨੂੰ ਲਾਅ ਦੇ ਅਕੋਰਡਿੰਗ ਤੇ ਰੂਲਸ ਦੇ ਅਕੋਰਡਿੰਗ ਆਪਾਂ ਨੂੰ ਸਜ਼ਾ ਵੀ ਮਿਲ ਸਕਦੀ ਹੈ, ਪਨਿਸ਼ਮੈਂਟ ਵੀ ਮਿਲ ਸਕਦੀ ਹੈ, ਪਰ ਆਪਾਂ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਇੱਥੇ ਬੱਚੇ ਦੀ ਥੋੜੀ ਡਿਊਟੀ ਦੇ ਉੱਪਰ ਗੱਲ ਆ ਗਈ ਕਿ ਆਪਣੀ ਡਿਊਟੀ ਹੈ ਇਹ ਲਾਅ ਤੇ ਆਰਡਰ ਨੂੰ ਫੋਲੋ ਕਰਨਾ। ਆਪਣੀ ਡਿਊਟੀ ਕੀ ਆ, ਮੋਰਲ ਵੈਲਿਊ ਕੀ ਆ, ਆਪਣਾ ਕੀ ਆ, ਨੈਤਿਕਤਾ ਦਾ ਕੀ ਆ, ਵੀ ਆਪਾਂ ਨੂੰ ਉਲੰਘਣਾ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਕੀ ਕਰਨਾ ਚਾਹੀਦਾ, ਫੋਲੋ ਕਰਨੀ ਚਾਹੀਦੀ। ਇਹੀ ਚੀਜ਼ ਉਸਨੇ ਕਹੀ ਆ। ਇਸ ਤੋਂ ਬਾਅਦ ਇਹ ਸਟੇਜ ਖਤਮ ਹੋ ਗਈ, ਉਸ ਤੋਂ ਬਾਅਦ ਅਗਲਾ ਲੈਵਲ ਆਪਣਾ ਪੋਸਟ ਕਨਵੈਨਸ਼ਨ ਲੈਵਲ, ਜਿਹੜਾ ਕਿ ਕਿਤੇ ਨਾ ਕਿਤੇ ਸਹਿਯੋਗ ਦੀ ਨੈਤਿਕਤਾ ਦੇ ਉੱਪਰ ਦੱਸਿਆ ਗਿਆ। ਸਹਿਯੋਗ ਦੀ ਕਿਵੇਂ ਗੱਲ ਆ, ਛੋਟਾ ਜਿਹਾ ਇਹਨੂੰ ਵੀ ਬਹੁਤਾ ਲੰਮਾ ਨਹੀਂ ਹੈ, ਛੋਟਾ ਹੀ ਹੈ, ਇਸ ਨੂੰ ਕ੍ਰਿਟੀਸਾਈਜ਼ ਵੀ ਕੀਤਾ ਗਿਆ। ਇਸ ਨੂੰ ਸਮਝੋ ਹੁਣ ਕਿਵੇਂ, ਕਿਵੇਂ ਆਪਾਂ ਪੋਸਟ ਕਨਵੈਨਸ਼ਨ ਦੀ ਗੱਲ ਕਰਦੇ ਹਾਂ, ਲੈਵਲ ਦੀ ਗੱਲ ਕਰਦੇ ਹਾਂ, ਤੇ ਇਹ ਪਰਸਨ ਹੁੰਦਾ ਜਿਹੜਾ ਕਿ ਮੋਰਲਿਟੀ ਹੁੰਦੀ ਹੈ ਉਹਦੇ ਅੰਦਰ ਡਿਫਾਈਨ ਕਰ ਦਿੰਦਾ। ਅਬਸਟ੍ਰੈਕਟ ਪ੍ਰਿੰਸੀਪਲ ਐਂਡ ਵੈਲਿਊਜ਼ ਦੇਖਣ ਨੂੰ ਮਿਲਦੇ ਨੇ। ਕੀ ਆ ਕਿ ਅਮੂਰਤ ਸਿਧਾਂਤ ਤੇ ਮੁੱਲਾਂ ਦੇ ਰੂਪ ਦੇ ਆਧਾਰ ਤੇ ਪਰਿਭਾਸ਼ਾ ਦੇਖਣ ਨੂੰ ਮਿਲਦੀ ਹੈ, ਜਿੱਥੇ ਕਿ ਇਹਦਾ ਵਿਕਾਸ ਹੋ ਜਾਂਦਾ। ਇਹ ਮੰਨਦੇ ਨੇ ਕਿ ਕੁਝ ਕਾਨੂੰਨ ਬੇਇਨਸਾਫੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਬਦਲਣਾ ਚਾਹੀਦਾ। ਇੱਥੇ ਕੀ ਆ, ਪੋਸਟ ਕਨਵੈਨਸ਼ਨ ਦੇ ਵਿੱਚ ਇਹੀ ਚੀਜ਼ ਕਹੀ ਗਈ ਆ ਕਿ ਇਹ ਚੀਜ਼ਾਂ ਗਲਤ ਨੇ, ਇਹਨਾਂ ਨੂੰ ਬਦਲਣਾ ਚਾਹੀਦਾ। ਬਸ ਇੰਨਾ ਕੁ ਸਮਝੋ ਕਿ ਕੁਝ ਅਮੂਰਤ ਸਿਧਾਂਤ ਹੁੰਦੇ ਨੇ ਉਹ ਮੁੱਲਾਂ ਦੇ ਰੂਪ ਦੇ ਵਿੱਚ, ਜੋ ਕੋਈ ਉਹਦੇ ਮੋਰਲ ਵੈਲਿਊ ਅਬਸਟ੍ਰੈਕਟ ਪ੍ਰਿੰਸੀਪਲ ਦੀ ਗੱਲ ਕਰੀਏ ਜਾਂ ਵੈਲਿਊਜ਼ ਦੀ ਗੱਲ ਕਰੀਏ, ਕੁਛ ਕੁ ਲੋਕ ਸੋਚਦੇ ਨੇ ਇਹ ਲਾਅ ਜਿਹੜੇ ਸਹੀ ਨੇ, ਅਨਜਸਟ ਜਸਟਿਸ ਆ, ਤੇ ਇਹਨੂੰ ਚੇਂਜ ਕਰਨਾ ਚਾਹੀਦਾ, ਇਹ ਚੀਜ਼ ਸੋਚਦੇ ਨੇ। ਹੁਣ ਬੱਚੇ ਕੀ ਸੋਚਦੇ ਨੇ, ਥੋੜ੍ਹਾ ਜਿਹਾ ਕਿਉਂਕਿ ਇੱਥੇ ਵੱਡੇ ਹੋ ਜਾਂਦੇ ਨੇ, ਸੋਸ਼ਲ ਕੰਟਰੈਕਟ ਓਰੀਜਨ ਓਰੀਟੇਸ਼ਨ ਦੇਖਣ ਨੂੰ ਮਿਲਦੀ ਆ। ਦੇਖੋ ਪੰਜਵੀਂ ਸਟੇਜ ਆਏ, ਪੰਜਵੀਂ ਸਟੇਜ ਦੇ ਵਿੱਚ ਕੀ ਕਿਹਾ ਗਿਆ ਕਿ ਸੰਸਾਰ ਵਿੱਚ ਵੱਖਰੇ ਵੱਖਰੇ ਵਿਚਾਰਾਂ ਵਾਲੇ ਅਧਿਕਾਰੀ ਤੇ ਕਦਮ ਕੀਮਤਾਂ ਦੇ ਨਿਧਾਰ ਤੇ ਧਾਰਤੀ ਵਜੋਂ ਕੀ ਹੈ ਦੇਖਿਆ ਜਾਂਦਾ, ਕਿਵੇਂ ਹੈ, ਵੱਖ ਵੱਖ ਵਿਚਾਰ ਦੇਖਣ ਨੂੰ ਮਿਲਦੇ ਨੇ। ਜਿੰਨੇ ਵੀ ਸੋਸਾਇਟੀ ਦੇ ਵਿੱਚ ਲੋਕ ਨੇ, ਕਿਸੇ ਦੀ ਸੋਚ ਨਹੀਂ ਮਿਲਦੀ, ਵੱਖ ਵੱਖ ਸੋਚਾਂ ਵਾਲੇ ਆ, ਤੇ ਕੋਈ ਨਾ ਕੋਈ ਅਧਿਕਾਰੀ ਦੇਖਣ ਨੂੰ ਮਿਲਦਾ ਹੈ
ਤੇ ਕਦਰਾਂ ਕੀਮਤਾਂ ਵੀ ਜਿਹੜੀਆਂ ਹੈ ਉਸਦੇ ਅਕੋਰਡਿੰਗ ਹੈ। ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਨੂੰ ਸੁਸਾਇਟੀ ਦੇ ਵਿੱਚ ਵਿਚਰਨਾ ਚਾਹੀਦਾ ਹੈ। ਸਭ ਦੀਆਂ ਅਲੱਗ ਅਲੱਗ ਨੇ, ਉਹੀ ਕੀ ਚਾਹੀਦਾ ਕਿ ਸਭ ਦਾ ਸਤਿਕਾਰ, ਆਪਸੀ ਸਤਿਕਾਰ ਕਰਨਾ ਚਾਹੀਦਾ। ਇੱਥੇ ਕੀ ਆ ਗਿਆ, ਇਹ ਦ੍ਰਿਸ਼ਟੀਕੋਣ ਅਪਣਾ ਰਿਹਾ ਕਿ ਮਿਊਚੁਅਲੀ ਰਿਸਪੈਕਟ ਕਰਨੀ ਚਾਹੀਦੀ ਆ, ਆਪਸੀ ਸਤਿਕਾਰ ਕਰਨਾ ਚਾਹੀਦਾ। ਕਿਉਂ? ਕਿਉਂਕਿ ਸੁਸਾਇਟੀ ਕੀ ਆ, ਬੈਲੈਂਸ ਰਹਿ ਸਕੇ, ਸੁਸਾਇਟੀ ਬੈਲੈਂਸ ਰਹਿ ਸਕੇ। ਜੇਕਰ ਇਹ ਸਤਿਕਾਰ ਨਾ ਹੋਵੇ ਤਾਂ ਇਹਦੇ ਵਿੱਚ ਵਾਇਲੈਂਸ ਹੋਵੇਗੀ, ਫਿਰ ਕੀ ਆ, ਅਨਬੈਲੈਂਸ ਦੇਖਣ ਨੂੰ ਮਿਲੇਗੀ, ਅਨਬੈਲੈਂਸ ਦੇਖਣ ਨੂੰ ਮਿਲੇਗੀ ਸੁਸਾਇਟੀ। ਬੈਲੈਂਸ ਕਰਨ ਦੇ ਲਈ ਆਪਾਂ ਨੂੰ ਕੀ ਆ, ਮਿਊਚੁਅਲ ਰਿਸਪੈਕਟ ਕਰਨੀ ਚਾਹੀਦੀ ਆ। ਉਸਦੇ ਨਾਲ ਕੀ ਆ, ਅਗਰ ਆਪਾਂ ਕਰਾਂਗੇ ਕੀ ਆ ਕਿ ਆਪਾਂ ਰੂਲਸ ਆਪਣੇ ਅਕੋਰਡਿੰਗ ਜੋ ਲਾ ਨੇ ਰਿਗਾਰਡਿੰਗ ਐਜ਼ ਅ ਸੋਸ਼ਲ ਕੰਟਰੈਕਟ ਰਦਰ ਦੈਨ ਦ ਰੈਜਿਡ ਕੰਪਲੀਸ਼ਨ, ਇਹਦੇ ਵਿੱਚ ਕੀ ਕਹਿ ਰਿਹਾ, ਕਾਨੂੰਨਾਂ ਨੂੰ ਸਖ਼ਤ ਮਜਬੂਰੀਆਂ ਦੀ ਬਜਾਏ ਜੋ ਵੀ ਮਜਬੂਰੀ ਆ ਉਹਨੂੰ ਨੇ ਇਕਰਾਰਨਾਮਾ ਮੰਨਿਆ ਜਾਵੇ ਕਿ ਕੰਪਲਸਰੀ ਨਹੀਂ ਕਰਨਾ ਚਾਹੀਦਾ, ਫੋਲੋ ਕਰੇ, ਸਭ ਨੂੰ ਕਿਹਾ ਜਾਵੇ, ਥੋਪਿਆ ਨਾ ਜਾਵੇ, ਕੋਈ ਚੀਜ਼ ਹੈ ਉਹਨੂੰ ਥੋਪਿਆ ਨਾ ਜਾਵੇ ਵੀ ਇਹ ਚੀਜ਼ ਤੁਹਾਡੇ ਲਈ ਜ਼ਰੂਰੀ ਆ, ਉਹਨੂੰ ਐਂ ਕਿਹਾ ਜਾਵੇ ਇਹ ਜ਼ਰੂਰੀ ਆ ਤੁਸੀਂ ਕਰੋ ਯਾਰ, ਇਹ ਗਲਤ ਆ ਜੇ ਤੁਸੀਂ ਨਹੀਂ ਕਰੋਗੇ। ਇੱਕ ਤਾਂ ਧੱਕੇ ਨਾਲ ਥੋਪਣਾ, ਇੱਕ ਉਹਨਾਂ ਦੀ ਮਨਜ਼ੂਰੀ, ਉਹਨਾਂ ਦੀ ਆਪਣੀ ਅਕਸੈਪਟ ਕਰਦੇ ਹੋਏ ਉਹ ਚੀਜ਼ ਨੂੰ ਫੋਲੋ ਕਰਨਗੇ, ਇੱਕ ਧੱਕੇ ਨਾਲ ਫੋਲੋ ਕਰਵਾਏਗੀ, ਦੋਨਾਂ 'ਚ ਫਰਕ ਹੈ। ਇਹਦੇ ਵਿੱਚ ਕੀ ਕਹਿ ਰਿਹਾ, ਸੋਸ਼ਲ ਕੰਟਰੈਕਟ ਓਰੀਟੇਸ਼ਨ ਦੇ ਵਿੱਚ ਕਹਿ ਰਿਹਾ ਕਿ ਉਹਨਾਂ ਦੀ ਅਕਸੈਪਟ ਕਰੇ ਉਹ ਚੀਜ਼ ਜੋ ਰੂਲਸ ਨੇ ਉਹ ਅਕਸੈਪਟ ਕਰੇ, ਤੇ ਉਹਨੂੰ ਕੀ ਆ ਇਹ ਕਾਰਨਾਮਾ ਨਾ ਕਰੇ। ਅਗਰ ਉਹ ਰਿਜਿਟ ਨੇ, ਕੰਪਲਸਰੀ ਨੇ, ਫਿਰ ਉਹ ਸ਼ਾਇਦ ਮਨੁੱਖ ਆ ਜਿਹੜਾ ਕਰ ਸਕਦਾ। ਹੁਣ ਮੈਂ ਤੁਹਾਨੂੰ ਕਹਿ ਦਵਾਂ ਵੀ ਯਾਰ ਕੱਲ ਨੂੰ ਤੁਸੀਂ ਕੰਮ ਕਰਕੇ ਲੈ ਕੇ ਆਓ, ਸਾਰੇ ਕਰਕੇ ਲੈ ਕੇ ਆਓ, ਕੱਲ ਤੋਂ 1 ਤੋਂ ਲੈ ਕੇ 20 ਤੱਕ ਦੇ ਪਹਾੜੇ ਲਿਖ ਕੇ ਲੈ ਕੇ ਆਓ, ਬਹੁਤ ਜ਼ਰੂਰੀ ਨੇ, ਤੁਹਾਡੇ ਪੇਪਰਾਂ ਦੇ ਵਿੱਚ ਆ ਸਕਦੇ ਆ। ਜਾਂ ਫਿਰ ਤੁਸੀਂ ਇਹ MCQ ਡਿਸਕਸ ਪੜ੍ਹ ਕੇ ਆਇਓ ਤੇ ਮੈਂ ਕੱਲ ਨੂੰ ਡਿਸਕਸ ਕਰੂੰਗਾ। ਇੱਕ ਤਾਂ ਮੈਂ ਵੈਸੇ ਹੀ ਕਹਿਤਾ, ਇੱਕ ਮੈਂ ਕਹਿਤਾ ਕੰਪਲਸਰੀ ਹੈ ਤੁਹਾਡੇ ਲਈ, ਤੁਹਾਡੇ ਦਿਮਾਗ ਦੇ ਉੱਤੇ ਪ੍ਰੈਸ਼ਰ ਪਾ ਕੇ ਕਹਿਤਾ। ਹੁਣ ਤੁਸੀਂ ਪ੍ਰੈਸ਼ਰ ਦੀ ਚਾਹੇ ਤੁਸੀਂ ਕਰੋ ਨਾ ਕਰੋ ਪਰ ਕਰਨ ਦੀ ਕੋਸ਼ਿਸ਼ ਕਰੋਗੇ, ਤੁਸੀਂ ਟੈਨਸ਼ਨ ਲੈ ਕੇ ਕਰੋਗੇ ਚਾਹੇ ਕਿਵੇਂ ਵੀ ਕਰੋ, ਕਰਨ ਦੀ ਕੋਸ਼ਿਸ਼ ਕਰੋਗੇ, ਉਹ ਕੰਪਲਸਰੀ ਕਰਤਾ, ਇੱਕ ਤੁਹਾਡੇ ਥੋਪ ਦਿੱਤਾ। ਇੱਥੇ ਕਿਹਾ ਸੋਸ਼ਲ ਕੰਟਰੈਕਟ ਓਰੀਟੇਸ਼ਨ ਦੇ ਵਿੱਚ ਇਹੀ ਚੀਜ਼ ਕਹੀ ਗਈ ਆ ਜਿਹੜੀ ਕਿ ਕੋਲ ਵਰਗ ਨੇ ਕਿਹਾ। ਉਸ ਤੋਂ ਬਾਅਦ ਕੀ ਕਿਹਾ ਗਿਆ ਕਿ ਆਮ ਕਲਿਆਣ ਨੂੰ ਉਤਸ਼ਾਹਿਤ ਨਾ ਕਰਨ ਵਾਲੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਭਲਾਈ ਦੀ ਲੋੜ ਪੈਣੀ ਚਾਹੀਦੀ ਹੈ, ਬਦਲਣਾ ਚਾਹੀਦਾ। ਜਿਹੜੇ ਕਿ ਆਪਾਂ ਗੱਲ ਕਰੀਏ ਜਨਰਲ ਵੈਲਫੇਅਰ ਦੀ ਗੱਲ ਕਰਦੇ ਆ, ਉਸਨੂੰ ਕੀ ਆ ਥੋੜਾ ਬਹੁਤ ਚੇਂਜ ਕਰਨਾ ਚਾਹੀਦਾ, ਜਿਸ ਤਰ੍ਹਾਂ ਸੋਸਾਇਟੀ ਬਦਲ ਰਹੀ ਆ ਤੇ ਜਿਸ ਤਰ੍ਹਾਂ ਜਿਹੜੇ ਕਿ ਨੰਬਰ ਇਨਕਰੀਜ਼ ਹੋ ਰਿਹਾ। ਇੱਥੇ ਮੋਰਲ ਐਥਿਕਸ ਦੀ ਗੱਲ ਕੀਤੀ ਗਈ ਆ ਕਿ ਆਮ ਕਲਿਆਣ ਨੂੰ ਉਤਸ਼ਾਹਿਤ ਨਾ ਕਰਨ ਵਾਲੇ ਕਾਨੂੰਨਾਂ ਨੂੰ ਸਭ ਤੋਂ ਵੱਧ ਲੋਕਾਂ ਦੀ ਭਲਾਈ ਲਈ ਲੋੜ ਪੈਣ ਤੇ ਬਦਲਿਆ ਜਾ ਸਕੇ, ਕਿ ਨੰਬਰ ਆਫ ਪੀਪਲ ਉਹਨਾਂ ਦੀ ਬਜਾਏ। ਹਾਂਜੀ, ਜਨਰਲ ਵੈਲਫੇਅਰ ਨੂੰ ਲੈ ਕੇ ਗੱਲ ਕੀਤੀ ਗਈ ਆ ਕਿ ਇੱਦਾਂ ਦੇ ਆਪਾਂ ਨੂੰ ਰੂਲਸ ਬਦਲ ਲੈਣੇ ਚਾਹੀਦੇ ਆ ਜਿਹੜੇ ਕਿ ਇਨਸਾਨੀਅਤ ਦੇ ਵਿਰੁੱਧ ਹੋਣ, ਤੇ ਉਹਨਾਂ ਨੂੰ ਇਨਸਾਨੀਅਤ ਦੇ ਨਾਂ ਤੇ ਉਹ ਰੂਲਸ ਨੇ, ਰੈਗੂਲੇਸ਼ਨ ਨੇ, ਉਹਨਾਂ ਨੂੰ ਚੇਂਜ ਕਰਕੇ ਸਮਾਜ ਦੀ ਭਲਾਈ ਦੇ ਲਈ ਵਰਤਿਆ ਜਾਵੇ। ਇੱਥੇ ਇਹ ਗੱਲਾਂ ਡਿਸਕਸ ਕੀਤੀਆਂ ਨੇ ਜਿਹੜੀ ਕੋਲ ਵਰਕ ਨੇ। ਲਾਸਟ ਆਪਣੀ ਸਟੇਜ ਆ, ਇਹਦੇ ਵਿੱਚ ਕੀ ਕਹਿ ਰਿਹਾ, ਯੂਨੀਵਰਸਲ ਐਥਿਕਸ ਓਰੀਟੇਸ਼ਨ ਦੀ ਗੱਲ ਕਰਦੇ ਨੇ। ਇਹਦੇ ਵਿੱਚ ਕੀ ਕਹਿ ਰਿਹਾ ਉਸਨੂੰ ਦੇਖਦੇ ਆ ਕਿ ਇਸ ਲਾਸਟ ਸਟੇਜ ਆ ਤੇ 6th ਸਟੇਜ ਆ ਆਪਣੀ, ਉਸਨੂੰ ਪੜਾਂਗੇ। ਇਹਦੇ ਵਿੱਚ ਅਬਸਟ੍ਰੈਕਟ ਰੀਜ਼ਨਿੰਗ ਦੇਖਣ ਨੂੰ ਮਿਲਦੀ ਆ, ਜਿੱਥੇ ਕਿ ਯੂਨੀਵਰਸਲ ਐਥਿਕਸ ਪ੍ਰਿੰਸੀਪਲ ਦੇਖਣ ਨੂੰ ਮਿਲਦਾ ਹੈ ਕਿ ਨੈਤਿਕ ਤਰਕ ਹੁੰਦਾ ਕਿ ਸਾਰਿਆਂ ਦਾ ਭਲਾ ਹੋਵੇ। ਇੱਕ ਦੀ ਉਹ ਹੁਣ ਬਦਲਣ ਦੀ ਗੱਲ ਕੀਤੀ ਸੀ 5th ਵਿੱਚ, ਹੁਣ ਕਹਿਤਾ ਜੋ ਵੀ ਹੋ ਰਿਹਾ ਇਸ ਨੂੰ ਬਦਲ ਲੈਣਾ ਚਾਹੀਦਾ। ਇੱਥੇ ਕੀ ਕਹਿ ਰਿਹਾ, ਜੋ ਕਰੇ ਉਹ ਸਾਰੇ ਸਮਾਜ ਦੇ ਲਈ ਕੀਤਾ ਜਾਵੇ, ਸਾਰੇ ਵਰਲਡ ਦੇ ਲਈ ਕੀਤਾ ਜਾਵੇ। ਜਿਵੇਂ ਕਿ ਜੋ ਵੀ ਕੰਮ ਆ, ਇਹਦੇ ਵਿੱਚ ਕੀ ਕਹਿ ਰਿਹਾ, ਆਮ ਤੌਰ ਤੇ ਚੁਣੇ ਗਏ ਸਿਧਾਂਤ ਠੋਸ ਹੋਣ ਦੀ ਬਜਾਏ ਅਮੂਰਤ ਹੁੰਦੇ ਹਨ। ਜੇ ਕਿ ਠੋਸ ਸਿਧਾਂਤ ਨੇ ਉਹਨਾਂ ਦੀ ਬਜਾਏ ਆਪਾਂ ਨੂੰ ਮੂਰਤ ਹੋਣੀ ਚਾਹੀਦੀ ਆ, ਸਮਾਨਤਾ ਦੇਣੀ ਚਾਹੀਦੀ ਆ, ਮਾਣ ਕਰਨਾ ਚਾਹੀਦਾ, ਸਨਮਾਨ ਵਰਗੇ। ਜਿਵੇਂ ਕਿ ਆਪਾਂ ਮਹਾਤਮਾ ਗਾਂਧੀ ਆ ਨੈਨਸਨ ਮੰਡੇਲਾ ਜਾਣਦੇ ਹਾਂ, ਮਹਾਤਮਾ ਗਾਂਧੀ ਤੇ ਨੈਨਸਨ ਮੰਡੇਲਾ ਇਹਨਾਂ ਨੇ ਆਪਣੇ ਦੇਸ਼ ਦੇ ਲਈ, ਆਪਣੀ ਕੰਟਰੀ ਦੇ ਲਈ ਬਹੁਤ ਸਾਰਾ ਕੰਟਰੀਬਿਊਸ਼ਨ ਦੇਖਣ ਨੂੰ ਮਿਲਿਆ ਹੈ। ਉਸੇ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਨੇ ਆਪਣੀ ਕੁਰਬਾਨੀ ਦੇ ਦਿੱਤੀ ਹੈ ਦੇਸ਼ ਦੇ ਲਈ, ਫਿਰ ਦੇਸ਼ ਆਜ਼ਾਦ ਹੋ ਗਿਆ। ਸ਼ਹੀਦ ਊਧਮ ਸਿੰਘ ਦੇਖਦੇ ਹਾਂ, ਇਹਨਾਂ ਨੇ ਕੀ ਆ ਲਾਰਜ ਸਕੇਲ ਦੇ ਲੋਕਾਂ ਦੀ ਮਦਦ ਕੀਤੀ ਹੈ। ਕਿਵੇਂ ਕੀਤੀ ਆ, ਡਾਇਰੈਕਟਰੀ ਕੀਤੀ ਕਿ ਇਨਡਾਇਰੈਕਟਰੀ, ਤਾਂ ਉਹਨਾਂ ਨੇ ਕੀ ਕਹਾਂਗੇ ਇਨਡਾਇਰੈਕਟਰੀ ਤੌਰ ਤੇ ਲੋਕਾਂ ਦੀ ਬਹੁਤ ਸਾਰੀ ਕੀ ਕੀਤੀ ਆ ਮਦਦ ਕੀਤੀ ਹੈ। ਕਿਵੇਂ, ਆਪਣੀ ਆਪਣੇ ਆਪ ਨੂੰ ਫਾਂਸੀ ਦੀ ਸਜ਼ਾ, ਫਾਂਸੀ ਤੇ ਚੜ੍ਹ ਕੇ ਆਜ਼ਾਦ ਕਰਾਇਆ ਦੇਸ਼ ਨੂੰ, ਕੀ ਕਰਾਇਆ ਆਜ਼ਾਦ ਕਰਵਾਇਆ। ਇਹ ਕੀ ਆ ਬਹੁਤ ਵੱਡਾ ਕੀ ਆ ਕੁਰਬਾਨੀ ਹੈ, ਬਹੁਤ ਵੱਡਾ ਮੁੱਲ ਦਿੱਤਾ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਿ ਆਪਣੀ ਲਾਈਫ ਦਾ। ਉਸੇ ਤਰ੍ਹਾਂ ਸ਼ਹੀਦ ਊਧਮ ਸਿੰਘ ਦੀ ਗੱਲ ਕਰੀਏ, ਇਹਨਾਂ ਨੇ ਵੀ ਕੀਤਾ, ਕਿਤੇ ਨਾ ਕਿਤੇ ਉਹਨਾਂ ਦੀ ਗੱਲ ਕਰਦੇ ਆ ਵੀ ਆਪਾਂ ਨੂੰ ਲਾਰਜ ਸਕੇਲ ਤੇ ਯੂਨੀਵਰਸਲ ਐਥਿਕਸ ਪ੍ਰਿੰਸੀਪਲ ਅਪਣਾਉਣੇ ਚਾਹੀਦੇ ਆ। ਕਿਸ ਤਰ੍ਹਾਂ ਹੋਣਾ ਚਾਹੀਦਾ, ਜੋ ਵੀ ਕੰਮ ਕਰੇ ਸਾਰੇ ਸੰਸਾਰ ਦੇ ਲਈ ਸਹੀ ਹੋਵੇ, ਮਾੜਾ ਕੰਮ ਨਾ ਕਰੋ, ਚੰਗੇ ਲਈ ਕਰੋ। ਇਹ ਚੀਜ਼ਾਂ ਇਹਦੇ ਵਿੱਚ ਡਿਸਕਸ ਕੀਤੀਆਂ ਨੇ। ਆਈ ਹੋਪ ਕਿ ਇੱਥੋਂ ਤੱਕ ਤੁਹਾਨੂੰ ਬਹੁਤ ਵਧੀਆ ਚੰਗੀ ਤਰ੍ਹਾਂ ਸਮਝ ਲੱਗਿਆ ਹੋਵੇ।
कुछ ਜਿਹੜੇ ਕਿ ਮਨੋਵਿਗਿਆਨੀ ਨੇ ਇਹਦਾ ਕ੍ਰਿਟੀਸਾਈਜ਼ ਵੀ ਕੀਤੀ ਆ, ਆਲੋਚਨਾ ਵੀ ਕੀਤੀ ਆ। ਹੁਣ ਆਲੋਚਨਾ ਕਿਵੇਂ ਕੀਤੀ ਆ ਦੇਖਦੇ ਆ।